ਸਾਤ ਅਰ ਪਾਤ ਨਹਿਨ ਜਿਹਾ ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕਿਹਾ ਅਚਲ ਮੂਰਤ ਅਨੁਭਵ ਪ੍ਰਕਾਸ਼ ਅੰਮ੍ਰਿਤ ਤੋਜ ਕਹਿਜੈ ਕੋਟ ਇੰਦਰਾਣ ਸਾਹੇ ਸਾਹਣ ਗਣਜੈ ਤ੍ਰਿਪਵਣ ਮਹੀਪ ਸੁਰ ਨਾਰੇ ਅਸੁਰ ਨੇਤ ਨੇਤ ਬਨ ਤ੍ਰਿਣ ਕਹਿਤ ਤੁਐ ਸਰਬਨਾਮ ਕਛੈ ਕਵਨ ਕਰਮ ਨਾਮ ਬਰਨਤ ਸਮਤ ਮੂਕ ਉਚਰੈ ਸ਼ਾਸਤਰ ਖੱਟ ਪਿੰਗ ਗਿਰਨ ਚੜ ਜਾਏ ਅੰਧ ਲਖੈ ਬਦਰੋ ਸੁਨੈ ਜੋ ਕਾਲ ਕਿਰਪਾ ਕਰਾਏ ਕਹਾਂ ਬੁੱਧ ਪ੍ਰਭ ਤੁਛ ਹਮਾਰੀ ਵਰਨ ਸਕੈ ਮਹਿਮਾ ਜੁਤ ਹਮ ਨ ਸਕਤ ਕਰ ਸਿਫਤ ਤੁਮਾਰੀ ਆਪ ਲਿਹੋ ਤੁਮ ਹਮ ਨ ਸਕਤ ਕਰ ਸਿਫਤ ਤੁਮਾਰੀ ਆਪ ਲਿਹੋ ਤੁਮ ਕਥਾ ਸੁਧਾਰੀ ਜਿਉਂ ਬੁਲਾਵੈ ਤਿਉਂ ਬੋਲੈ ਸੁਆਮੀ ਕੁਦਰਤ ਕਵਣ ਹਮਾਰੀ ਸਾਧ ਸੰਗ ਨਾਨਕ ਜਸ ਗਾਇਓ ਜੋ ਪ੍ਰਭ ਕੀ ਅਤ ਪਿਆਰੀ ਸਾਧ ਸੰਗ ਨਾਨਕ ਜਸ ਗਾਇਓ ਜੋ ਪ੍ਰਭ ਕੀ ਅਤ ਪਿਆਰੀ ਸਗਲ ਦੁਆਰ ਕਉ ਛਾੜ ਕੈ ਗਹਿਓ ਤੁਹਾਰੋ ਦੁਆਰ ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਆਸ ਘਰ ਦੂਜਾ ਮਹੱਲਾ ਪੰਜਵਾ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਜਿਨ ਪ੍ਰੀਤ ਜਿਨ ਲਾਈ ਪ੍ਰੀਤ ਸੋਈ ਫਿਰ ਖਾਇਆ ਜਿਨ ਸੁਖ ਬੈਠਾ ਲਈ ਤਿਸ ਭਾਉ ਬਹੁਤ ਦਿਖਾਇਆ ਭਾਈ ਮੀਤ ਕੁਟੰਬ ਦੇਖ ਵਿਪਦੇ ਹਮ ਆਈ ਵਸਕਤ ਗੁਰ ਪ੍ਰਸਾਦੇ ਜਿਨ ਪ੍ਰੀਤ ਜਿਨ ਲਾਈ ਪ੍ਰੀਤ ਸੋਈ ਫਿਰ ਖਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਤਿਤ ਪਾਵਨ ਭਗਤ ਵਤਸਲ ਕਿਰਪਾ ਨਿਧਾਨ ਜੁਗੋ ਜੁਗ ਅਟਲ ਚਵਰ ਸ਼ਤਰ ਤਖਤ ਦੇ ਮਾਲਕ ਪ੍ਰਗਟ ਗੁਰਾਂ ਕੀ ਦੇਹ ਪ੍ਰਤੱਖ ਹਰ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਰਮ ਪਵਿੱਤਰ ਸਤਸੰਗਤ ਹਜ਼ੂਰੀ ਦੇ ਅੰਦਰ ਨੌਵੇਂ ਗੁਰਦੇਵ ਪਰਉਪਕਾਰੀ ਸਤਿਗੁਰੂ ਬੰਦਗੀ ਦੇ ਸ਼ਾਂਤੀ ਦੇ ਪੁੰਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਮਹਾਨ ਪਾਵਨ ਪਵਿੱਤਰ ਭਜਨ ਬੰਦਗੀ ਤਪ ਅਸਥਾਨ ਗੁਰਦੁਆਰਾ ਸ੍ਰੀ ਭੋਰਾ ਸਾਹਿਬ ਪਾਤਸ਼ਾਹੀ ਨੌਵੀਂ ਵਿਖੇ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਵਿੱਚ ਹਾਜ਼ਰੀਆਂ ਭਰ ਕੇ ਮਹਾਰਾਜ ਜੀ ਦੇ ਅਸਥਾਨਾਂ ਦੇ ਦਰਸ਼ਨ ਦਾਰੇ ਸੇਵਾਵਾਂ ਕਰਦਿਆਂ ਹੋਇਆਂ ਲਾਹਾ ਪ੍ਰਾਪਤ ਕਰ ਰਹੇ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀਓ ਵੱਡੇ ਭਾਗਾਂ ਦਾ ਸਦਕਾ
गुरदेव सतगुरु महाराज साहब जी की सानू संगत प्राप्त हुई है। महाराज जी की पवित्र गुरबाणी श्री आसा जी की वार जो गुरसिखा आसा भावनावान पूरिया कर दी है। आसा जी की वार दे कीर्तन आप सरवण किए हैं। साहब सतगुरु जी की पवित्र गुरबाणी लड़ीवार कथा विचार का समा होया है। वह हाजरी भर के सतगुरु साहब जी जो सानू नेता प्रति दी न्यायी उपदेश बख्श रहे हैं, जिस सिख्या सुन के सुनद्या रहत रह जाए विकारा, साढ़े अंदर दी मैल अंदर दे विकार महाराज की बाणी अंदर दे धोने धो देवेगी। सतगुरु साहब जी की सिख्या जे साढ़े अंदर वसदी रसदी जाए, पातशाह का पवित्र उपदेश सरवण करन दे लई अपनी कल्याण ते सरबत दे भले वास्ते आखो सतनाम श्री वाहे साहेब जी, सतनाम श्री वाहे गुरु साहेब जी। राग आसा घर दूजा महला पंजवा, एक ओंकार सतगुर प्रसाद। धन साहिब श्री गुरु ग्रंथ साहिब महाराज का पवित्र अंग है 370, जिसते अज का लड़ीवार उपदेश सुभायमान है। आसा राग दे विच पंचम पातशाह शहीदां दे सरताज धन धन सतगुरु श्री गुरु अर्जन देव महाराज साहब जी की बाणी पर आरंभ होंदी है। हुण तिकर आपां 67 शब्द आसा राग दे सरवण कीते हन, 39 शब्द गुरु नानक देव महाराज साहब जी दे, 13 गुरु अमरदास साहब दे, गुरु रामदास जी दे 15 शब्द आए ने। सतगुरु अर्जन देव महाराज साहब जी प्रतख हर हन जो आप परमेश्वर हन। साहब जी बख्शिश करते ने आसा राग दे दूजे घर के अंदर ये पावन शब्द गायन करन दा हुकम करदे हन। गरीब नवाज सतगुरु अमृतसर साहब विखे मंजी साहब वाले अस्थान ते दीवान सजाई विराजमान सन। साधु महात्मा कुछ दर्शना वास्ते आए पंचम पातशाह दी शरण विच, हाथ जोड़ के कहन लगे गरीब नवाज सतगुरु जी आप कृपा करके दसो भी जिहड़ी माया है ये माया नूं किवें काबू किया जा सकदा, माया बहुत तंग करदी है ते माया करके जीवां दी हालत की हो रही है। सतगुरु साहब जी ने उदों फिर माया दा प्रताप दस्या भी किड्डी बालाली है माया, ते असीं केवल बचे हैं ते सतगुरु दी कृपा नाल अपने आप नहीं कोई बच सकदा। ऐसा माया का प्रताप जनाउंदे आ महाराज शब्द उचारदे ने पंचम पातशाह दूजे घर विच गायन करन दा हुकम है। कीर्तन समय पहला वस्तु निर्देशक मंगल करदे हन, एक ओंकार सतगुर प्रसाद, एक अद्वैत स्वरूप जिहदे अरगा दूजा ना होवे, इको एक ही है हस्ती। वह हस्ती जो है उही सब नू प्रकाशन वाली पालन वाली लैता करन वाली है। एक ओंकार एक परमेश्वर ही है जिहड़ा उचारने मात्र दे नाल रखिया करता है, जां सारिआं नू ओ शक्ति बख्शन वाला है। सजाते बजाते स्वैगत भेद रहत देश काल वस्तु प्रसिद्ध एक ओंकार सर्वदा रखियक प्रकाशक है, सत त्रई काल बाद है, गुर चेतन ते प्रसाद आनंद स्वरूप है, सतगुरां दी कृपा करके प्राप्त होंदा है। पहला भी कई बार आप
ਇਹ ਸਰਵਣ ਕੀਤਾ ਵੀ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਦੇ ਵਿੱਚ ਹੀ ਸਾਰਾ ਕੁਝ ਰੱਖਿਆ ਮਹਾਰਾਜ ਜੀ ਨੇ। ਜਿਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਇੱਕ ਦਿਨ ਦੀਵਾਨ ਸਜਾਈ ਬੈਠੇ, ਸੰਗਤ ਬਹੁਤ ਬੈਠੀ ਅਤੇ ਵਿਦਵਾਨ ਵੀ ਬੈਠੇ ਸਨ। ਮਹਾਰਾਜ ਕਹਿੰਦੇ ਵੀ ਤੁਹਾਡੇ 'ਚੋਂ ਕੋਈ ਇੱਕ ਇਹੋ ਜਿਹਾ ਸਿੱਖ ਹੈਗਾ ਏ ਜਿਹੜਾ ਸਾਨੂੰ ਜਦੋਂ ਅਸੀਂ ਉੱਠ ਕੇ ਘੋੜੇ ਦੀ ਰਕਾਬ ਵਿੱਚ ਚਰਨ ਰੱਖੀਏ ਅਤੇ ਜਿੰਨੇ ਚਿਰ ਛਾਲ ਮਾਰ ਕੇ ਕਾਠੀ 'ਤੇ ਬਹਿ ਜਾਈਏ ਇੰਨੇ ਚਿਰ ਦੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਸੁਣਾ ਦੇ। ਸੰਗਤ ਵਿੱਚ ਚੁੱਪ ਛਾ ਗਈ। ਵੱਡੇ ਵੱਡੇ ਭਾਈ ਨੰਦ ਲਾਲ ਜੀ, ਭਾਈ ਮਨੀ ਸਿੰਘ ਵਰਗੇ ਜਿਹੜੇ ਵਿਦਵਾਨ ਸਨ ਉਹ ਵੀ ਨਾ ਬੋਲੇ। ਇੱਕ ਘਾਈ ਸਿੱਖ ਮਹਾਰਾਜ ਦੇ ਘੋੜਿਆਂ ਨੂੰ ਘਾਹ ਪਾਉਣ ਵਾਲਾ ਉੱਠਿਆ, ਕਹਿਣ ਲੱਗਾ ਮਹਾਰਾਜ ਹੈਗਾ ਤੇ ਤੁਹਾਡਾ ਮਜ਼ਾਕ ਹੀ ਹੈ ਸਾਡੇ ਨਾਲ, ਪਰ ਗਰੀਬਨ ਵਾਜ ਜੇ ਤੁਹਾਡੀ ਕਿਰਪਾ ਹੋਵੇ ਤਾਂ ਫਿਰ ਮੈਂ ਸੁਣਾ ਦੂੰਗਾ, ਤੁਸੀਂ ਲਿਆਓ ਘੋੜਾ। ਘੋੜਾ ਮੰਗਾਇਆ, ਸਤਿਗੁਰੂ ਸਾਹਿਬ ਜੀ ਨੇ ਰਕਾਬ ਦੇ ਚਰਨ ਰੱਖਿਆ ਅਤੇ ਜਿੰਨੇ ਚਿਰ ਛਾਲ ਮਾਰ ਕੇ ਕਾਠੀ 'ਤੇ ਬਹਿਣ ਲੱਗੇ, ਸਿੱਖ ਕਹਿੰਦਾ ਇੱਕ ਓਅੰਕਾਰ ਸਤਿਗੁਰ ਪ੍ਰਸਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਦਸਵੇਂ ਪਾਤਸ਼ਾਹ ਬੜੇ ਖੁਸ਼ ਹੋਏ। ਸਤਿਗੁਰੂ ਸਾਹਿਬ ਜੀ ਨੇ ਘੁੱਟ ਕੇ ਛਾਤੀ ਨਾਲ ਲਾ ਲਿਆ, ਛਾਪੜਾ ਦਿੱਤਾ। ਸੰਗਤ ਹੈਰਾਨ ਹੋਏ, ਹੈਰਾਨ ਹੋ ਕੇ ਪੁੱਛਣ ਲੱਗੇ, ਪੁੱਛਣਾ ਬਣਦਾ ਵੀ ਸੀ, ਕਹਿਣ ਲੱਗੇ ਮਹਾਰਾਜ ਤੁਸੀਂ ਕਿਹਾ ਹੈ ਵੀ ਗੁਰੂ ਗ੍ਰੰਥ ਸਾਹਿਬ ਦਾ ਸਾਰਾ ਪਾਠ ਸੁਣਾਓ, ਸਿੱਖ ਨੇ ਤਾਂ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਕਹਿ ਕੇ ਫਤਿਹ ਬੁਲਾ ਤੇ ਅਤੇ ਤੁਸੀਂ ਖੁਸ਼ ਹੋ ਗਏ, ਇਹਨੂੰ ਥਾਪੜਾ ਦੇ ਦਿੱਤਾ, ਇਹਦਾ ਕੀ ਕਾਰਨ? ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਕਹਿਣ ਲੱਗੇ ਅਸਲ ਦੇ ਵਿੱਚ ਤੁਹਾਨੂੰ ਅਸੀਂ ਇਹ ਦੱਸਣਾ ਚਾਹੁੰਦੇ ਸੀ ਵੀ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਹੀ ਗੁਰੂ ਗ੍ਰੰਥ ਸਾਹਿਬ ਹੈ, ਬਾਕੀ ਸਾਰੀ ਵਿਆਖਿਆ ਹੈ, ਗੱਲ ਇੱਕ ਦੀ ਹੈ, ਇੱਕ ਪਰਮੇਸ਼ਰ ਦੀ ਅਤੇ ਉਹਦੀ ਪ੍ਰਾਪਤੀ ਗੁਰੂ ਰਾਹੀਂ ਹੁੰਦੀ, ਗੁਰੂ ਦੀ ਕਿਰਪਾ ਰਾਹੀਂ ਇਹਦੀ ਵਿਆਖਿਆ ਹੋ ਰਹੀ ਹੈ ਵੀ ਵਾਹਿਗੁਰੂ ਹੈ ਸਭ ਕੁਝ ਕਰਨ ਕਰਾਉਣ ਹਾਰਾ ਅਤੇ ਸਤਿਗੁਰੂ ਹੈ ਉਹਦੇ ਨਾਲ ਮਿਲਾਉਣ ਹਾਰਾ, ਦੂਜੀ ਬਾਤ ਹੀ ਕੋਈ ਨਹੀਂ ਇਸ ਤੋਂ ਇਲਾਵਾ। ਇੱਦਾਂ ਦੀਆਂ ਉਦਾਹਰਨਾਂ, ਇੱਦਾਂ ਦੇ ਚੋਦ ਕਰਕੇ ਮਹਾਰਾਜ ਸਾਹਿਬ ਜੀ ਸਿੱਖਾਂ ਅੰਦਰ ਭਾਵਨਾ ਪ੍ਰਗਟ ਕਰਦੇ ਸੀ। ਸੋ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਇਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਸਲ ਸਰੂਪ ਹੈ, ਬਾਕੀ ਸਭ ਵਿਆਖਿਆ ਹੈ। ਮਹਾਰਾਜ ਸਾਹਿਬ ਪੰਚਮ ਪਾਤਸ਼ਾਹ ਇਹ ਮੰਗਲਾਚਰਨ ਕਰਕੇ ਤੇ ਮਾਇਆ ਦਾ ਪ੍ਰਤਾਪ ਜਣਾਉਂਦੇ ਹਨ। ਜਨ ਲਾਈ ਪ੍ਰੀਤ ਸੋਈ ਫਿਰ ਖਾਇਆ। ਮਹਾਰਾਜ ਸਾਹਿਬ ਜੀ ਕਹਿੰਦੇ ਜਿਨ ਲਾਈ ਪ੍ਰੀਤ ਸੋਈ ਫਿਰ ਖਾਇਆ, ਕਹਿੰਦੇ ਵੀ ਇਹ ਮਾਇਆ ਐਸੀ ਹੈ, ਜਿਹਨੇ ਵੀ ਮਾਇਆ ਦੇ ਨਾਲ ਪ੍ਰੀਤ ਲਾਈ ਨਾ, ਜਿਹਨਾਂ ਪੁਰਖਾਂ ਨੇ ਵੀ ਮਾਇਆ ਨੇ ਉਹਨਾਂ ਨੂੰ ਹੀ ਖਾ ਲਿਆ। ਜਿਵੇਂ ਸੱਪਣੀ ਉਹ ਚਾਹ ਦੇ ਨਾਲ ਚੱਟਦੀ ਤਾਂ ਆਪਣੇ ਬੱਚਿਆਂ ਨੂੰ ਕਹਿੰਦੇ ਵੀ ਚਾਹ ਲਾੜ ਪ੍ਰੀਤ ਦੇ ਨਾਲ ਹੀ ਹੈ, ਪਰ ਉਹ ਸੱਪਣੀ ਚੱਟਦਿਆਂ ਚੱਟਦਿਆਂ ਅੰਦਰ ਲੰਘਾ ਜਾਂਦੀ ਹੈ, ਕਹਿੰਦੇ ਨਾ ਵੀ ਆਪਣੇ ਬੱਚੇ ਆਪੇ ਖਾ ਜਾਂਦੀ, ਉਹ ਲਾੜ ਕਰਦਿਆਂ ਕਰਦਿਆਂ ਖਾ ਜਾਂਦੀ ਹੈ। ਇਸੇ ਤਰ੍ਹਾਂ ਮਾਇਆ ਹੈ। ਮਾਇਆ ਕੀ ਹੈ? ਇਹ ਮਾਇਆ ਜਿਤ ਹਰ ਵਿਸਰੈ ਮੋਹ ਪੁਜੈ ਭਾਵ ਦੂਜਾ ਲਾਇਆ, ਜਿਸ ਕਰਕੇ ਪਰਮੇਸ਼ੁਰ ਅਕਾਲ ਪੁਰਖ ਵਾਹਿਗੁਰੂ ਭੁੱਲ ਜਾਵੇ, ਉਹ ਸਾਰੇ ਮਾਇਆ ਦੇ ਰੂਪ ਹਨ। ਭਾਵੇਂ ਉਹ ਰੁਪਈਆਂ ਦਾ ਰੂਪ ਹੈ, ਭਾਵੇਂ ਉਹ ਕੋਈ ਸੰਤ ਪੁਣੇ ਦੇ ਵਿਖਾਵੇ ਦਾ ਰੂਪ ਹੈ, ਭਾਵੇਂ ਉਹ ਗਿਆਨੀ ਪੁਣੇ ਦਾ ਵਿਖਾਵਾ ਹੈ, ਭਾਵੇਂ ਉਹ ਵਿਖਾਵੇ ਦਾ ਕੋਈ ਸੇਵਾਦਾਰ ਹੈ, ਵਿਖਾਵੇ ਦੀ ਸੇਵਾ ਹੈ, ਜਾਂ ਵਿਖਾਵੇ ਦੇ ਵਾਸਤੇ ਕੋਈ ਅਹੁਦਾ ਹੈ ਵੀ ਮੇਰੇ ਕੋਲ ਅਹੁਦਾ ਹੋਵੇ। ਹਰ ਇੱਕ ਚੀਜ਼ ਜਿਹੜੀ ਨਾਮ ਤੋਂ ਬਿਨਾਂ ਫੋਕੀ ਹੈ ਨਾ, ਉਹ ਸਭ ਮਾਇਆ ਹੀ ਹੈ। ਜੇ ਵੀ ਮੈਂ ਸੋਹਣਾ ਦੇਖਾਂ, ਲੋਕ ਮੇਰੀ ਜੈ ਜੈਕਾਰ ਕਰਨ, ਜਿੱਥੇ ਜਾਵਾਂ ਮੇਰੀ ਗੱਲਬਾਤ ਹੋਵੇ, ਇਹ ਸਭ ਮਾਇਆ ਦੇ ਰੂਪ ਨੇ। ਅਤੇ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਵੀ ਪ੍ਰੀਤ ਲਾ ਲਈ ਨਾ ਮਾਇਆ ਦੇ ਨਾਲ, ਰੁਪਈਆਂ ਪੈਸਿਆਂ ਦੇ ਨਾਲ, ਸਰੀਰਾਂ ਦੇ ਨਾਲ, ਮਾਇਆ ਨੇ ਉਹਨਾਂ ਨੂੰ ਫਿਰ ਖਾ ਲਿਆ, ਗਰਕ ਕਰ ਦਿੱਤੇ। ਮਾਇਆ ਦੇ ਪ੍ਰੇਮੀ ਜਿਹੜੇ ਉਹ ਕਦੀ ਸੁਖੀ ਨਹੀਂ ਹੋਏ, ਕਦੀ ਆਨੰਦ ਦੇ ਵਿੱਚ ਨਹੀਂ ਆਏ, ਮਾਇਆ ਉਹਨਾਂ ਨੂੰ ਹੀ ਖਾ ਜਾਂਦੀ ਹੈ, ਉਹਨਾਂ ਦਾ ਜੀਵਨ ਖਰਾਬ ਕਰ ਦਿੰਦੀ ਹੈ। ਜਿਨ ਸੁਖ ਬੈਠਾ ਨਹੀਂ ਤਿਸ ਭਾਉ
ਬਹੁਤ ਦਿਖਾਇਆ। ਜਿਨ੍ਹਾਂ ਨੇ ਮਾਇਆ ਰੁਪਈਆਂ ਦੇ ਰੂਪ ਦੇ ਵਿੱਚ ਸੁੱਖ ਦੇ ਨਾਲ ਬਿਠਾਲੀ ਹੈ ਨਾ, ਸਾਂਭ ਕੇ ਰੱਖੀ ਹੈ, ਲੁਕਾ ਕੇ ਰੱਖੀ ਹੈ, ਕਹਿੰਦੇ ਵੀ ਉਹਨਾਂ ਨੂੰ ਵੀ ਮਾਇਆ ਨੇ ਬਹੁਤ ਦੁਖੀ ਦਿਖਾਇਆ ਹੈ। ਜਿਹਨੂੰ ਸੁੱਖ ਬੈਠਾਲੀ, ਜਿਨ੍ਹਾਂ ਨੇ ਕਹਿੰਦੇ ਸੁੱਖ ਦੇ ਨਾਲ ਬਿਠਾਲੀ ਹੈ, ਬਹੁਤਾ ਭਾਉ ਵਿਖਾਉਂਦੇ ਨੇ ਮਾਇਆ ਦੇ ਨਾਲ, ਅਤੇ ਉਹਨਾਂ ਨੂੰ ਮਾਇਆ ਨੇ ਫਿਰ ਬਹੁਤਾ ਕਹਿੰਦੇ ਡਰ ਹੀ ਵਿਖਾਇਆ, ਭਾਉ ਭਾਉ ਨਾ ਮੈਂ ਡਰਦਾ, ਡਰ ਕਾਹਦਾ ਰਹਿੰਦਾ, ਰਾਜੇ ਦਾ ਡਰ ਵੀ ਸਰਕਾਰ ਨੂੰ ਪਤਾ ਲੱਗ ਗਿਆ ਅਤੇ ਕਿਤੇ ਇਨਕਮ ਟੈਕਸ ਵਾਲੇ ਨਾ ਆ ਕੇ ਲੈ ਜਾਣ, ਚੋਰਾਂ ਦਾ ਡਰ ਵੀ ਜੇ ਕਿਤੇ ਚੋਰਾਂ ਨੂੰ ਪਤਾ ਲੱਗ ਗਿਆ ਚੋਰੀ ਨਾ ਕਰਕੇ ਲੈ ਜਾਣ, ਗਵਾਚ ਨਾ ਜਾਵੇ, ਕੋਈ ਖੋਹ ਨਾ ਲਵੇ। ਇੱਦਾਂ ਜਿਨ੍ਹਾਂ ਨੇ ਮਾਇਆ ਨੂੰ ਸੁੱਖ ਦੇ ਨਾਲ ਕਹਿੰਦੇ ਬਿਠਾ ਲਿਆ ਅਤੇ ਭਾਉ ਬਹੁਤ ਦਿਖਾਇਆ, ਇਹਨੇ ਮਾਇਆ ਨੇ ਉਹਨਾਂ ਨੂੰ ਬਹੁਤਾ ਭਾਉ ਡਰ ਹੀ ਵਿਖਾਇਆ ਹੈ। ਬੰਦਾ ਡਰਦਾ ਹੀ ਰਹਿੰਦਾ ਕਿਸੇ ਨਾ ਕਿਸੇ ਤਰ੍ਹਾਂ ਵੀ ਮੇਰੇ ਕੋਲ ਚਲੀ ਨਾ ਜਾਵੇ, ਕੋਈ ਖੋਹ ਕੇ ਨਾ ਲੈ ਜਾਵੇ, ਜਿਹੜਾ ਸਾਂਭ ਸਾਂਭ ਲੁਕਾ ਲੁਕਾ ਕੇ ਰੱਖਦਾ ਏ। ਮਹਾਰਾਜ ਕਹਿੰਦੇ ਵੀ ਇਹ ਮਾਇਆ ਐਸੀ ਹੈ ਵੀ ਜਿਹੜੇ ਸਕੇ ਭਰਾ ਨੇ ਨਾ ਇਹ ਕੰਬੜੀ ਦੇ ਜਾਏ, ਅਤੇ ਜਿਹੜੇ ਮੀਤ ਮਿੱਤਰ ਹਨ ਸੱਜਣ ਜਿਹੜੇ ਸਹੁੰਾਂ ਤਿਕਰ ਖਾਂਦੇ ਇੱਕ ਦੂਜੇ ਵਾਸਤੇ ਵੀ ਤੇਰੇ ਵਾਸਤੇ ਜੋ ਕਹੇਗਾ ਮੈਂ ਕਰ ਦਿਆਂਗਾ, ਅਤੇ ਕੁੱਟਾਂ ਮਿਸਤਰੀ ਤੋਂ ਵਧਿਆ ਕੇ ਜਿਹੜਾ ਪਰਿਵਾਰ ਹੈ, ਜਿਹੜੇ ਨਿਆਣੇ ਧੀਆਂ ਪੁੱਤ ਹਨ, ਦੇਖ ਵਿਵਾਦੇ। ਕਹਿੰਦੇ ਮਨੁੱਖ ਦੇ ਕੋਲ ਮਾਇਆ ਰੁਪਈਆ ਪੈਸਾ ਆਇਆ ਵੇਖ ਕੇ ਝਗੜਾ ਕਰਦੇ ਆ ਵੀ ਸਾਰਾ ਕੁਝ ਆਪ ਹੀ ਸਾਂਭੀ ਬੈਠਾ, ਸਾਨੂੰ ਵੀ ਦੇ ਕੁਝ, ਆਪ ਹੀ ਸਾਰੀ ਮੱਲ ਮਾਰੀ ਹੈ। ਮਾਇਆ ਹੀ ਵੇਖ ਕੇ ਭਾਈ ਮਿੱਤਰ ਇਸਤਰੀ ਤੋਂ ਵਧਿਆ ਪਰਿਵਾਰ ਨਿਆਣੇ ਘਰ ਵਾਲੇ ਸਾਰੇ ਕਹਿੰਦੇ ਵਿਵਾਦੇ ਝਗੜਾ ਹੀ ਕਰਦੇ ਆ, ਫਸਾਦ ਦੀ ਜੜ ਹੈ, ਝਗੜੇ ਵਿੱਚ ਪਾਉਂਦੀ ਹੈ ਮਾਇਆ। ਪਰ ਪੰਚਮ ਪਾਤਸ਼ਾਹ ਕਹਿੰਦੇ ਗੁਰਸਿੱਖੋ ਇਹ ਮਾਇਆ ਸਾਡੇ ਵਸਗਤ ਵਸਦੇ ਵਿੱਚ ਆ ਗਈ ਹੈ। ਕਿੱਦਾਂ? ਗੁਰ ਪ੍ਰਸਾਦੇ, ਗੁਰੂ ਸਾਹਿਬ ਦੀ ਪ੍ਰਸਾਦ ਕਿਰਪਾ ਦਾ ਸਦਕਾ, ਜਾਂ ਵਸ ਗਤ ਜਿਹੜੀ ਮਾਇਆ ਦੀ ਗਤੀ ਹੈ ਉਹ ਸਾਡੇ ਕਹਿੰਦੇ ਵਸ ਦੇ ਵਿੱਚ ਆ ਗਈ ਹੈ, ਵੀ ਅਸੀਂ ਇਸ ਮਾਇਆ ਨੂੰ ਸੇਵਾ 'ਚ ਲਾ ਤਾ। ਜਿਹੜੀ ਮਾਇਆ ਲੋਕ ਗਲਤ ਪਾਸੇ ਲਾਉਂਦੇ ਜਾਂ ਮਾਇਆ ਮਨੁੱਖਾਂ ਕੋਲ ਗਲਤ ਕੰਮ ਕਰਾਉਂਦੇ, ਅਸੀਂ ਕਹਿੰਦੇ ਸਰੋਵਰਾਂ ਦੀ ਸੇਵਾ 'ਤੇ ਲਾ ਤਾ, ਗੁਰਸਥਾਨਾਂ ਦੀ ਲੰਗਰਾਂ ਦੀ ਸੇਵਾ ਵਿੱਚ ਲਾ ਤਾ, ਇਸ ਤਰ੍ਹਾਂ ਗੁਰਸਿੱਖਾਂ ਦੀ ਸੇਵਾ 'ਚ ਲਾ ਤਾ। ਮਾਇਆ ਦੀ ਗਤੀ ਸਾਡੇ ਵਾਸ ਆ ਗਈ, ਪਰ ਆਈ ਕਿਵੇਂ ਹੈ? ਗੁਰਪ੍ਰਸਾਦੇ, ਉੱਥੇ ਆ ਗਈ ਨਾ ਵਿਆਖਿਆ ਸਤਿਗੁਰ ਪ੍ਰਸਾਦ, ਉਹਦੀ ਵਿਆਖਿਆ ਹੀ ਅੱਗੇ ਆ ਗਈ ਵੀ ਗੁਰਾਂ ਦੀ ਕਿਰਪਾ ਦੇ ਨਾਲ ਇਹ ਮਾਇਆ ਸਾਡੇ ਵਸਗਤ ਆਈ ਹੈ, ਮਾਇਆ ਸਾਡੇ ਕਾਬੂ ਦੇ ਵਿੱਚ ਆ ਗਈ ਹੈ, ਮਾਇਆ ਪ੍ਰਭਾਵ ਨਹੀਂ ਪਾਉਂਦੇ। ਮਹਾਰਾਜ ਕਹਿੰਦੇ ਵੀ ਮਾਇਆ ਦਾ ਇਹੋ ਜਿਹਾ ਸੁਭਾਅ ਵੇਖ ਕੇ ਨਾ ਵੀ ਜਿਹੜਾ ਇਹਦੇ ਨਾਲ ਪ੍ਰੀਤ ਮੋਹ ਕਰਦਾ ਵੀ ਇਹ ਉਹਨਾਂ ਨੂੰ ਕਾਹੇ ਜੋਗਾ ਛੱਡਦੀ ਨਹੀਂ ਹੈ, ਕਰਾ ਕਲੇਸ਼ ਪਾਈ ਰੱਖਦੇ। ਕਹਿੰਦੇ ਅਸੀਂ ਬੇਰਹਿਤ ਹੋ ਗਏ ਹਾਂ ਮਾਇਆ ਦੇ ਮੋਹ ਤੋਂ, ਰਹਿਤ ਹੋਏ ਹਾਂ। ਜਾਂ ਇਹ ਸਾਧੂ ਉਹ ਐਸਾ ਅਜਿਹਾ ਜਿਹੜਾ ਦੇਖ ਮਾਇਆ ਦਾ ਪ੍ਰਤਾਪ ਵੇਖ ਕੇ ਵੀ ਇੱਦਾਂ ਖਰਾਬ ਕਰਦੀ ਹੈ। ਮਹਾਰਾਜ ਗਰੀਬ ਨਿਵਾਸ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਇਹ ਜਿਹੜੀ ਮਾਇਆ ਹੈ, ਮਾਇਆ ਤੋਂ ਪ੍ਰਤਾਪ ਨੂੰ ਵੇਖਿਆ, ਮਾਇਆ ਦੀ ਵਡਿਆਈ ਨੂੰ ਵੇਖਿਆ, ਅਤੇ ਜਿਹੜੇ ਜੀਵ ਹੈ ਮਾਇਆ 'ਤੇ ਮੋਹੇ ਗਏ, ਮਾਇਆ ਦੀ ਚਮਕ ਦਮਕ ਨੂੰ ਲਿਸ਼ਕ ਪੁਸ਼ਕ ਨੂੰ ਵੇਖ ਕੇ, ਅਤੇ ਬਹੁਤੇ ਜੀਵ ਐਸੇ ਹੀ ਨੇ ਜਿਹੜੇ ਮੋਹਿਤ ਹੋ ਗਏ ਹੈ ਇਹ ਮਾਇਆ ਦੇ ਪਿੱਛੇ, ਮਾਇਆ ਮਾਇਆ ਕਰਦੇ ਹੀ ਫਿਰਦੇ ਹਨ ਰਾਤ ਦਿਨ। ਮਹਾਰਾਜ ਕੀ ਇਹ ਮਾਇਆ ਨੇ ਕੋਈ ਸਧਾਰਨ ਜੇ ਮਨੁੱਖੀ ਮੋਹੇ ਹੈ? ਮਹਾਰਾਜ ਕਹਿੰਦੇ ਨਹੀਂ, ਵੀ ਜਿਹੜੇ ਆਪਣੇ ਆਪ ਨੂੰ ਸਾਧੂ ਕਹਾਉਂਦੇ ਨੇ ਨਾ ਵੀ ਅਸੀਂ ਸਾਧ ਹਾਂ, ਕਹਿੰਦੇ ਵੱਡੇ ਵੱਡੇ ਸਾਧ ਖਵਾਉਣ ਵਾਲਿਆਂ ਨੂੰ ਮਾਇਆ ਨੇ ਨੱਪ ਲਿਆ, ਸਾਧ ਬਣੇ ਸੀ ਮਨ ਸਾਧਣ ਵਾਸਤੇ, ਅਤੇ ਅੱਗੇ ਮਨ ਵਿੱਚ ਆ ਗਿਆ ਵੀ ਹੁਣ ਸਾਡੀ ਪ੍ਰਭਤਾ ਹੋਵੇ, ਮੇਰਾ ਡੇਰਾ ਵੱਡਾ ਹੋਵੇ, ਮੇਰੇ ਚੇਲੇ ਚਾਪੜੇ ਅੱਗੇ ਪਿੱਛੇ ਨੱਸਣ ਭੱਜਣ, ਲੋਕ ਆਖਣ ਵੀ ਫਲਾਨਾ ਬਹੁਤ ਹੈ। ਜਿਵੇਂ ਅੱਜ ਦੇ ਸਮੇਂ ਜਿੱਡੀ ਕਿਸੇ ਕੋਲ ਗੱਡੀ ਵੱਡੀ ਹੋਵੇ ਓਡਾ ਹੀ ਲੋਕ ਸਮਝਦੇ ਆ ਵੀ ਇਹ ਸੰਤ ਕੋਈ ਵੱਡਾ ਹੀ ਹੈ, ਵੀ ਬੜੀ ਵੱਡੀ ਗੱਡੀ ਹੈ। ਨਹੀਂ ਤਾਂ ਸਾਧੂ ਦੀ ਕਮਾਈ, ਸਾਧੂ ਦਾ ਜੀਵਨ
ਇਹ ਨਾਮ ਕਿੰਨਾ ਜਪਦਾ, ਇਹ ਸੇਵਾ ਆਪ ਕਿੰਨੀ ਕਰਦਾ, ਹੋਰਾਂ ਕੋ ਕਿੰਨੀ ਕਰਾਉਂਦਾ, ਇਹ ਰਾਤ ਦਿਨ ਨਾਮ ਹੀ ਜਪਦੇ ਰਹਿੰਦੇ। ਸਾਧੂ ਦੀ ਤਾਂ ਪਛਾਣ ਇਹ ਸੀ, ਪਰ ਹੁਣ ਪਛਾਣ ਬਦਲ ਗਈ ਹੈ। ਉਹ ਕਿਵੇਂ ਵੀ ਜਿਹੜੇ ਸਾਧ ਨੇ ਨਾ, ਸਾਧ ਉਹੀ ਸਾਧਕ ਹੀ ਸਾਧ ਬਣਦੇ ਨੇ, ਵੀ ਜਿਹੜੇ ਸਾਧ ਹਨ ਉਹ ਵੀ ਮਾਇਆ ਨੇ ਮੋਹੇ ਹੋਏ ਨੇ। ਸਾਧਕ ਜਿਹੜੇ ਸਾਧ ਬਣਨ ਵਾਸਤੇ ਸਾਧਨਾ ਕਰ ਰਹੇ ਹਨ ਵੀ ਅਸੀਂ ਵੀ ਸਾਧੂ ਬਣ ਜਾਈਏ, ਅਤੇ ਕਹਿੰਦੇ ਵੀ ਉਹ ਸਾਧਕ ਵੀ ਮਾਇਆ ਨੇ ਮੋਲੇ। ਉਹਨਾਂ ਨੂੰ ਵੀ ਹੁੰਦਾ ਵੀ ਅਸੀਂ ਜਿਹੜੀ ਸੇਵਾ ਕਰ ਰਹੇ ਵੀ ਸਾਡੇ ਵੱਲ ਵੀ ਧਿਆਨ ਹੋਵੇ, ਸਾਨੂੰ ਵੀ ਗੱਲ 'ਚ ਸਰੋਪਾ ਪਵੇ ਵੀ ਇਹ ਸੇਵਾ ਕਰਦਾ, ਸਾਡਾ ਵੀ ਲੋਕ ਨਾਂ ਲੈਣ ਵੀ ਇਹ ਬੜਾ ਵੀ ਬੰਦਾ ਸਾਧਕ ਹੈ। ਇੱਦਾਂ ਜਿਹੜੇ ਵੱਡੇ ਵੱਡੇ ਸਾਧਕ ਨੇ, ਸਾਧਕ ਜਿਹੜੇ ਬਾਅਦ ਸਾਧੂ ਬਣਦੇ ਨੇ, ਉਹ ਵੀ ਮਾਇਆ ਨੇ ਮੋਹੇ ਨੇ। ਪਾਠ ਸਾਧਕ ਹੀ ਹੈ, ਪਰ ਸਾਧਕ ਤੋਂ ਹੀ ਸਾਧੂ ਬਣਦਾ ਹੈ ਕਮਾਈ ਕਰਕੇ। ਤਾਂ ਇਹ ਅਰਥ ਦੋਵੇਂ ਲੈ ਲਏ ਵੀ ਜਿਹੜੇ ਸਾਧੂ ਜਾਂ ਜਿਹੜੇ ਸਾਧਕ ਹਨ ਕਮਾਈਆਂ ਕਰਨ ਵਾਲੇ, ਅਤੇ ਸਿੱਧ ਜਿਹੜੇ ਸਿੱਧ ਲੋਕ ਹਨ, ਰਾਜੇ ਹੁੰਦੇ ਸੀ, ਆਪਣਾ ਰਾਜ ਭਾਗ ਛੱਡ ਕੇ ਕਈ ਸਿੱਧ ਬਣ ਗਏ, ਜੋਗੀ ਬਣ ਗਏ, ਕਮਾਈਆਂ ਕੀਤੀਆਂ, ਪਰ ਉਹ ਸਿੱਧ ਲੋਕ ਵੀ ਸਿੱਧੀਆਂ ਦੇ ਰੂਪ ਦੇ ਵਿੱਚ ਮਾਇਆ ਨੇ ਮੋਹਿਤ ਕਰ ਲਏ ਵੀ ਸਾਡੀ ਪੂਜਾ ਹੋਵੇ, ਅਸੀਂ ਸ਼ਕਤੀਆਂ ਵਿਖਾਈਏ। ਇੱਦਾਂ ਸਾਧਕ ਵੀ ਮੋਹੇ ਗਏ, ਵੱਡੇ ਵੱਡੇ ਜਿਹੜੇ ਸਿੱਧ ਹਨ ਉਹ ਵੀ ਮਾਇਆ ਨੇ ਨੱਪ ਲਏ, ਅਤੇ ਸੁਰਦੇਵ ਜਿੰਨੇ ਵੀ ਦੇਵਤੇ ਹਨ ਸਵਰਗਪੁਰੀ ਦੇ, ਅਤੇ ਮਨੁੱਖਾ ਜਿੰਨੇ ਵੀ ਮਨੁੱਖ ਹਨ, ਬਿਨਾਂ ਕਹਿੰਦੇ ਅਸਲੀ ਸਾਧੂਆਂ ਤੋਂ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਵਰਗੇ ਮਹਾਂਪੁਰਖਾਂ ਤੋਂ, ਜਿਨ੍ਹਾਂ ਨੇ ਅਸਲ 'ਚ ਨਾਮ ਦੀ ਕਮਾਈ ਕੀਤੀ, ਉਹਨਾਂ ਅਸਲੀ ਸਾਧੂ ਮਹਾਤਮਾ ਤੋਂ ਬਗੈਰ ਸਾਰੇ ਜਿਹੜੇ ਨੇ ਨਾ, ਇਹ ਛਲ ਰੂਪ ਜਿਹੜੀ ਮਾਇਆ ਹੈ ਇਹਨੇ ਸਾਰੇ ਹੀ ਛਲ ਲਏ ਹੈ, ਸਾਰੇ ਹੀ ਠੱਗ ਲਏ ਹੈ। ਜਿਹੜੇ ਅਸਲ ਦੇ ਵਿੱਚ ਸਾਧੂ ਨੇ, ਸਵਾਹ ਸਵਾਹ ਨਾਮ ਜਪਦੇ, ਵਿਖਾਵੇ ਵਾਸਤੇ ਨਹੀਂ ਬਣੇ, ਜਿਹੜੇ ਜੀਵਨ ਨੂੰ ਸੁਧਾਰਨ ਵਾਸਤੇ ਸਾਧੂ ਮਹਾਤਮਾ ਬਣੇ ਹਨ। ਇੱਕ ਅਵਸਥਾ ਦਾ ਨਾਮ ਹੈ ਸੰਤ ਸਾਧੂ, ਜੀਵਨ ਦੀ ਇੱਕ ਅਵਸਥਾ, ਇਹ ਨਾਮ ਜਪਦੇ ਆ, ਸਿਮਰਨ ਅਭਿਆਸ ਕਮਾਈ ਕਰਦੇ ਹਾਂ। ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨੇ ਆਪਣਾ ਜੀਵਨ ਸਫਲਾ ਕਰ ਲਿਆ, ਉਹ ਸਾਧੂ ਬਣੇ ਹਨ। ਉਹਨਾਂ ਨੂੰ ਕਹਿੰਦੇ ਵੀ ਇਹਦੇ ਸਾਧੂ ਹੀ ਹੈ, ਕਿਉਂਕਿ ਇਹ ਹਮੇਸ਼ਾ ਰੱਬ ਦੀ ਗੱਲ ਕਰਦਾ ਅਤੇ ਸੰਸਾਰ ਦਾ ਭਲਾ ਲੋਚਦਾ। ਐਸੇ ਕਹਿੰਦੇ ਬ੍ਰਹਮ ਗਿਆਨੀ ਮਹਾਂਪੁਰਖਾਂ ਤੋਂ ਬਗੈਰ ਬਾਕੀ ਸਾਰੇ ਮਾਇਆ ਜਿਹੜੀ ਹੈ ਇਹਨੇ ਛਲ ਰੂਪੀ ਮਾਇਆ ਨੇ ਛਲ ਹੀ ਲਏ ਨੇ। ਸਭ ਦੇਵਤੇ, ਸਭ ਸਾਧਕ, ਸਾਰੇ ਹੀ ਮਨੁੱਖ ਸਿੱਧੀਆਂ ਵਾਲੇ ਇਹਨਾਂ ਨੂੰ ਠੱਗ ਲਿਆ ਹੈ, ਆਪਣੇ ਵੱਸ ਵਿੱਚ ਕਾਬੂ ਵਿੱਚ ਕਰ ਲਿਆ ਹੈ। ਵਿਸ਼ਰਾਮ ਦੇ ਕੇ ਹਜ਼ੂਰ ਗੁਰੂ ਅਰਜਨ ਦੇਵ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ। ਇੱਕ ਉਦਾਸੀ ਬਣ ਗਏ ਨੇ, ਘਰੋਂ ਬਾਹਰੋਂ ਉਦਾਸ ਹੋ ਗਏ ਵੀ ਅਸੀਂ ਛੱਡਤਾ ਵੀ ਸਾਰਾ ਕੁਝ, ਗ੍ਰਸਤ ਤੋਂ ਉਦਾਸੀ ਹੋ ਗਏ, ਤਿਆਗੀ ਹੋ ਗਏ, ਸੋਹਣੀਆਂ ਸੁੱਖ ਸਹੂਲਤਾਂ ਘਰ ਦੀਆਂ ਛੱਡ ਕੇ ਉਪਰਾਮ ਹੋ ਗਏ ਵੀ ਅਸੀਂ ਨਹੀਂ ਇਹਨਾਂ 'ਚ ਖਚਤ ਹੋਣਾ। ਮਹਾਰਾਜ ਸਾਹਿਬ ਕਹਿੰਦੇ ਵੀ ਇੱਕ ਉਦਾਸੀ ਬਣ ਤਾਂ ਗਏ, ਉਦਾਸੀ ਨੂੰ ਭੇਖ ਤਾਂ ਲੈ ਲਿਆ, ਘਰ ਬਾਰ ਪਰਿਵਾਰ ਇਸਤਰੀ ਦਾ ਤਿਆਗ ਤਾਂ ਕਰ ਦਿੱਤਾ, ਪਰ ਉਹਨਾਂ ਦੇ ਮਨ 'ਤੇ ਕੀ ਅਸਰ ਹੋਇਆ ਵੀ ਉਹਨਾਂ ਦਾ ਧਿਆਨ ਫਿਰ ਵੀ ਕਹਿੰਦੇ ਪਰਾਏ ਰੂਪਾਂ 'ਤੇ ਰਿਹਾ। ਇੱਕ ਫਿਰ ਇਹ ਉਦਾਸੀ, ਉਦਾਸੀ ਬਣ ਕੇ ਤੁਰੇ ਫਿਰਦੇ ਹੈ ਰਾਹ ਪੈਂਡਿਆਂ ਦੇ ਵਿੱਚ, ਪਰ ਉਹਨਾਂ ਨੂੰ ਵੀ ਕਹਿੰਦੇ ਕਾਮ ਰੂਪ ਹੋ ਕੇ ਮਾਇਆ ਵਿਆਪ ਰਹੀ ਹੈ, ਪਰਾਏ ਰੂਪ ਵੇਖਣੇ, ਵਿਸ਼ਿਆਂ ਦੀ ਤੰਗੀ ਰੂਪ ਹੋ ਕੇ ਮਾਇਆ ਉਹਨਾਂ ਨੂੰ ਵਿਆਪ ਰਹੀ ਹੈ। ਇੱਕ ਗ੍ਰਿਸ਼ਤੀ ਹਨ, ਅਤੇ ਗ੍ਰਿਸ਼ਤੀ ਹੋ ਕੇ ਮਾਇਆ ਨੂੰ ਸੰਚੇ ਇਕੱਤਰ ਕਰਦੇ ਨੇ, ਇਕੱਤਰ ਕਰਦੇ ਸਾਰੀ ਉਮਰ ਲੰਘ ਜਾਂਦੀ ਹੈ, ਪਰ ਤਿੰਨ ਹੋਏ ਨਾ ਆਪੈ, ਉਹਨਾਂ ਦੀ ਵੀ ਕਹਿੰਦੇ ਆਪਣੀ ਨਹੀਂ ਬਣੀ, ਕਰਜ਼ੇ ਹੀ ਨਹੀਂ ਲੱਥਦੇ। ਬੰਦਾ ਕਹਿੰਦਾ ਇੰਨੇ ਕੁ ਆ ਜਾਣ ਦੇ ਦਾਂ, ਇੰਨੇ ਕੁ ਆ ਜਾਣ, ਆਹ ਕੰਮ ਕਰ ਲਾਂ, ਜਾਂ ਉਹਦੀ ਆਪਣੀ ਨਹੀਂ ਬਣਦੀ, ਉਹ ਗਾੜੀ ਕਿਸੇ ਹੋਰ ਦੀ ਚਲੇ ਜਾਂਦੀ ਹੈ, ਕਿਉਂਕਿ ਖਸਮ ਮਰੈ ਤੋ ਨਾਰ ਨਾ ਰੋਵੈ ਉਸ ਰਖਵਾਰਾ ਔਰੋ ਹੋਵੈ। ਇੱਥੇ ਖਸਮ ਤੋਂ ਭਾਵ ਹੈ ਜਿਹੜਾ ਮਨੁੱਖ ਮਾਇਆ ਇਕੱਠੀ ਕਰਦਾ, ਅਤੇ ਨਾਰ ਤੋਂ ਭਾਵ ਹੈ ਮਾਇਆ, ਵੀ ਜਦੋਂ ਮਾਇਆ ਦਾ ਮਾਲਕ ਮਰਦਾ ਏ
ਤਾਂ ਕਦੀ ਜ਼ਮੀਨਾਂ ਜਾਇਦਾਦਾਂ ਪ੍ਰੋਪਰਟੀਆਂ ਰੁਪਈਆਂ ਬੈਂਕ ਬੈਲੈਂਸ ਨੇ ਰੋ ਕੇ ਥੋੜ੍ਹਾ ਆਖਿਆ ਵੀ ਅਸੀਂ ਇਹਦੇ ਨਾਲ ਹੀ ਮਰਨਾ। ਉਹ ਮਰੇ ਨੂੰ ਬਾਅਦ ਏਜ ਫੂਕਦੇ ਆ, ਪਹਿਲਾਂ ਅਗਲੇ ਸਾਂਭਣ ਵਾਲੇ ਆਪਣਾ ਪ੍ਰਬੰਧ ਕਰਦੇ ਆ ਵੀ ਇਹਦੇ ਹੁੰਦਿਆਂ ਸਾਂਭ ਲਈਏ, ਵੀ ਬਾਅਦ ਵਿੱਚ ਜੋ ਰੌਲਾ ਪਊਗਾ ਪਹਿਲਾਂ ਹੀ ਸਾਰਾ ਕੁਝ ਆਪਣੇ ਕਾਬੂ ਕਰ ਲੈਂਦੇ ਹਨ। ਇਸ ਤਰ੍ਹਾਂ ਇੱਕ ਗ੍ਰਿਸ਼ਤੀ ਹੋ ਕੇ ਮਾਇਆ ਇਕੱਠੀ ਕਰਦੇ ਰਹਿੰਦੇ ਨੇ, ਇਹ ਉਹਨਾਂ ਦੀ ਵੀ ਨਹੀਂ ਬਣਦੀ, ਆਪਣੀ ਨਹੀਂ ਬਣੀ, ਹੋਰ ਹੀ ਮਾਲਕ ਬਣ ਗਿਆ ਇਹਦਾ। ਇੱਕ ਸਤੀ ਅਖਵਾਉਂਦੇ ਨੇ, ਸਤਵਾਦੀ ਮਹਾਂਪੁਰਖ ਅਖਵਾਉਂਦੇ, ਕਹਿੰਦੇ ਅਸੀਂ ਮਾਇਆ ਨੂੰ ਹੱਥ ਨਹੀਂ ਲਾਉਂਦੇ, ਕਹਿੰਦੇ ਵੀ ਕਹਿੰਦੇ ਤਾਂ ਇੱਦਾਂ ਹੈ ਪਰ ਮਾਇਆ ਉਹਨਾਂ ਨੂੰ ਬੜਾ ਕਲਪਾਉਂਦੀ ਹੈ ਵੀ ਸਾਡੇ ਚੇਲੇ ਆਉਣ ਸਾਨੂੰ ਮਾਇਆ ਚੜ੍ਹਾਉਣ। ਵੇਖਦੇ ਰਹਿੰਦੇ ਵੀ ਕਿਹਨੇ ਕੀ ਚੜ੍ਹਾਇਆ, 10-20, 100-50 ਵਾਲੇ ਨੂੰ ਬਹੁਤਾ ਧਿਆਨ ਨਹੀਂ ਦਿੰਦੇ, ਕੋਈ ਦੱਥੀ ਜੀ ਰੱਖਦੇ, ਆਓ ਜੀ ਬੈਠੋ ਜੀ ਲਿਆਓ ਵੀ ਜਲ ਪਾਣੀ ਛਕਾਓ, ਇੱਦਾਂ ਦੀ ਖੇਡ ਸੰਸਾਰ ਦੇ ਵਿੱਚ ਵਰਤ ਰਹੀ ਹੈ। ਮਹਾਰਾਜ ਜੀ ਕਹਿੰਦੇ ਜਿਹੜੇ ਆਪਣੇ ਆਪ ਸਤਪੁਰਖ ਸਤਵਾਦੀ ਮਹਾਤਮਾ ਕਹਾਉਂਦੇ ਹਨ ਉਹਨਾਂ ਨੂੰ ਵੀ ਮਾਇਆ ਬਹੁਤ ਤੰਗ ਕਰਦੀ ਹੈ, ਬੜਾ ਦੁਖੀ ਕਰਦੀ ਹੈ। ਮਾਇਆ ਕਰਕੇ ਮਨ ਦੀ ਚਾਹਤ ਬਣੀ ਰਹਿੰਦੀ ਅਤੇ ਉੱਤੋਂ ਵਿਖਾਉਂਦੇ ਹੈ ਵੀ ਅਸੀਂ ਤਾਂ ਭਾਈ ਮਾਇਆ ਨੂੰ ਹੱਥ ਨਹੀਂ ਲਾਉਂਦੇ, ਮਾਇਆ ਨੂੰ ਅਸੀਂ ਵੇਖਦੇ ਤਾਂ ਹੀ ਨਹੀਂ ਹਾਂ। ਪਰ ਉਸੇ ਨੂੰ ਇਕੱਠੀ ਕਰਨ ਵਾਸਤੇ 5-6 ਚੇਲੇ ਰੱਖੇ ਹੁੰਦੇ ਵੀ ਨਾਲੋ ਨਾਲ ਚੁੱਕੀ ਜਾਓ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਪਰ ਸਾਨੂੰ ਤਾਂ ਕਹਿੰਦੇ ਮਹਾਰਾਜ ਨੇ ਬਚਾ ਹੀ ਲਿਆ ਵਾਹਿਗੁਰੂ ਨੇ, ਪਰ ਬਚਾਇਆ ਕਿਵੇਂ ਹੈ? ਕਹਿੰਦੇ ਸਤਿਗੁਰਾਂ ਦੇ ਚਰਨੀ ਲੱਗਣ ਕਰਕੇ, ਵੀ ਗੁਰੂ ਰਾਮਦਾਸ ਹੈ, ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨੀ ਲੱਗ ਗਏ। ਵੀ ਖੇਡ ਸਾਰੀ ਗੁਰੂ ਦੀ ਵਡਿਆਈ ਦੀ ਹੈ ਵੀ ਗੁਰੂ ਨੇ ਰੱਖ ਲਿਆ ਹਨ, ਗੁਰੂ ਦੇ ਚਰਨੀ ਪਾ ਕੇ ਪਰਮੇਸ਼ਰ ਨੇ ਇਹ ਮਾਇਆ ਦੇ ਸੰਤਾਪ ਤੋਂ ਰੱਖ ਲਿਆ। ਇਹ ਕਿਸੇ ਨੂੰ ਕਾਮ ਰੂਪ ਹੋ ਕੇ, ਕਿਸੇ ਨੂੰ ਇਕੱਠੇ ਕਰਨ ਰੂਪ ਹੋ ਕੇ, ਕਿਸੇ ਨੂੰ ਗਵਾਚਣ ਰੂਪ ਹੋ ਕੇ, ਕਿਸੇ ਨੂੰ ਵਿਖਾਵਾ ਰੂਪ ਹੋ ਕੇ ਜੋ ਮਾਇਆ ਚੰਬੜੀ ਹੈ ਤੋਂ ਸਾਨੂੰ ਸਤਿਗੁਰਾਂ ਨੇ ਬਚਾ ਲਿਆ। ਇਹ ਮਾਇਆ ਇਹੋ ਜਿਹੀ ਹੈ ਵੀ ਜਿਹੜੇ ਤਪ ਕਰਦੇ ਸੀ ਨਾ ਵੱਡੇ ਵੱਡੇ ਤਪਸਵੀ, ਉਹਨਾਂ ਤਪਸੀਆਂ ਨੂੰ ਭੁਲਾ ਦਿੱਤਾ ਮਾਇਆ ਨੇ। ਅਰਥ ਸਮਝਣ ਲਈ ਨਾ ਇੱਕ ਸੋਰਬ ਲਿਖੀ ਹੋਇਆ ਏ, ਉਹ ਤਪ ਕਹਿੰਦੇ ਕਰ ਰਿਹਾ ਸੀ, ਜਿੱਥੇ ਤਪ ਕਰਦਾ ਸੀ ਉੱਥੇ ਵਰਮੀ ਜੰਮ ਗਈ, ਸਾਰਾ ਸਰੀਰ ਉਹਦਾ ਵਿੱਚ ਹੀ ਲੁਕ ਛਿਪ ਜੇ ਗਿਆ। ਅਤੇ ਇੱਕ ਰਾਜਾ ਸੀ, ਉਹਦੀਆਂ ਜਿਹੜੀਆਂ ਬੱਚੀਆਂ ਫਿਰਦੀਆਂ ਤੁਰਦੀਆਂ ਜੰਗਲ ਵਿੱਚ ਆਈਆਂ, ਸਮਝ ਨਹੀਂ ਸੀ, ਉਹ ਵਰਮੀ ਦੇ ਵਿੱਚ ਉਹਨਾਂ ਨੇ ਸੂਲਾਂ ਮਾਰੀਆਂ। ਉਹ ਹੁਣ ਸੂਲਾਂ ਜਿਹੜੀਆਂ ਸਨ ਮਿੱਟੀ ਸੀ, ਵਰਮੀ ਕੀ ਹੈ, ਪੋਲੀ ਮਿੱਟੀ ਹੁੰਦੀ ਆ, ਉਹ ਅੱਖਾਂ ਦੇ ਵਿੱਚ ਵੱਜ ਗਈਆਂ ਸੌਰਵ ਰਿਖੀ ਦੇ, ਉਹਦੀਆਂ ਅੱਖਾਂ ਦੇ ਵਿੱਚੋਂ ਲਹੂ ਨਿਕਲ ਆਇਆ, ਉਹ ਡਰਦੀਆਂ ਭੱਜ ਗਈਆਂ, ਰਾਜੇ ਨੂੰ ਸਾਰੀ ਗੱਲ ਦੱਸੀ। ਰਾਜਾ ਫਿਰ ਬਖਸ਼ਾਉਣ ਲਈ ਆਇਆ, ਕਹਿਣ ਲੱਗਾ ਜੀ ਬੱਚੀਆਂ ਸੀ, ਇਹਨਾਂ ਨੂੰ ਪਤਾ ਨਹੀਂ ਲੱਗਾ ਵੀ ਇਹਨਾਂ ਨੇ ਤੁਹਾਡੇ ਅੱਖਾਂ ਦੇ ਵਿੱਚ ਸੂਲਾਂ ਮਾਰੀਆਂ, ਵੀ ਮਾਫ਼ ਕਰ ਦਿਓ। ਅਤੇ ਉਹਨੇ ਰਾਜੇ ਦੀਆਂ ਜਿਹੜੀਆਂ ਲੜਕੀਆਂ ਵੇਖੀਆਂ, ਤਪੱਸਵੀ ਸੀ, ਬਿਰਧ ਹੋ ਗਿਆ ਤਪੱਸਿਆ ਕਰਦਾ, ਕਹਿੰਦਾ ਬਖਸ਼ ਮੈਂ ਦਿਆਂਗਾ ਆਪਣੀ ਲੜਕੀ ਦਾ ਵਿਆਹ ਕਰ ਦੇ ਮੇਰੇ ਨਾਲ। ਕਹਿੰਦੇ ਜੀ ਤੁਸੀਂ ਬਿਰਧ ਹੋ ਗਏ ਹੈ ਅਤੇ ਮੈਂ ਆਪਣੀ ਕਿਸੇ ਧੀ ਨੂੰ ਇੱਦਾਂ ਮਜਬੂਰ ਨਹੀਂ ਕਰਾਂਗਾ, ਜੇ ਕੋਈ ਆਪੇ ਕੋਈ ਤੁਹਾਡੇ ਨਾਲ ਵਿਆਹ ਕਰ ਲਏ ਤਾਂ ਠੀਕ ਹੈ। ਇਹਨੇ ਆਪਣੀ ਜਿੰਨੀ ਤਪੱਸਿਆ ਦੀ ਕਮਾਈ ਸੀ ਨਾ ਉਹਦਾ ਬਲ ਵਰਤ ਕੇ ਇਹਦੇ ਆਪਣਾ ਦੇਹ ਸੁੰਦਰ ਬਣਾ ਲਈ, ਅਤੇ ਰਾਜੇ ਦੀਆਂ ਜਿੰਨੀਆਂ ਵੀ ਉਹ ਬੱਚੀਆਂ ਸਨ 100 ਲਿਖਿਆ, ਮਿਥਿਹਾਸ ਦੀ ਸਾਖੀ ਹੈ, ਕੇਵਲ ਸਮਝਣ ਲਈ 100 ਦੇ ਨਾਲ ਹੀ ਵਿਆਹ ਕਰਾ ਲਿਆ। ਇਹਦੇ ਵਿੱਚੋਂ ਸਮਝਣ ਵਾਲੀ ਗੱਲ ਇਹ ਹੈ ਵੀ ਜਿਹੜਾ ਵੱਡਾ ਆਪਣੇ ਆਪ ਦੇ ਤਪੱਸਵੀ ਸੀ, ਕਹਿੰਦੇ ਮਾਇਆ ਨੇ ਉਹਦੀ ਤਪੱਸਿਆ ਹੀ ਭੁਲਾ ਦਿੱਤੀ, ਤਪੱਸਿਆ ਕਰਨ ਬੈਠਾ ਸੀ ਰੱਬ ਨੂੰ ਮਿਲਾਂਗਾ, ਅਤੇ ਕਹਿੰਦੇ ਫਿਰ ਰੂਪ ਵੇਖ ਕੇ ਹੀ ਮੋਹਿਤ ਹੋ ਗਿਆ। ਇੱਦਾਂ ਵੱਡੇ ਵੱਡੇ ਜਿਹੜੇ ਆਪਣੇ ਆਪ ਤਪੱਸਵੀ ਬਣੇ ਫਿਰਦੇ, ਜਿਹੜਾ ਗੁਰੂ ਦੀ ਸ਼ਰਨ ਤੋਂ ਬਾਹਰ ਆ ਉਹ ਕੋਈ ਨਹੀਂ ਬਚਦਾ, ਸਭ ਢਾ ਲੈਂਦੀ ਆ। ਇਹ ਗੁਰੂ ਦੇ ਚਰਨੀ ਲੱਗੇ ਰਹੀਏ ਤਾਂ ਹੀ ਬਚਾਅ ਹੈ। ਵੀ ਜੇ ਕੋਈ ਆਖੇ ਵੀ ਅਸੀਂ ਤਾਂ ਆਹ ਨਹੀਂ ਕਰਦੇ ਜੀ, ਅਸੀਂ ਤਾਂ ਇਹਨਾਂ ਚੀਜ਼ਾਂ ਤੋਂ ਬਚੇ ਹਾਂ, ਉਹ ਝੂਠ ਬੋਲਦਾ ਏ। ਜੇ ਕੋਈ ਆਖੇ ਵੀ ਮਹਾਰਾਜ ਬਚਾ ਲਵੇ ਤੇ ਤਾਂ ਹੀ ਬਚ ਸਕਦੇ ਹਾਂ, ਮੇਰੇ ਸਤਿਗੁਰ ਹੀ ਪਤ ਰਾਖ, ਚੀਤ ਆਵੇ ਤਬ ਹੀ ਪਤ ਪੂਰੇ ਬਿਸਰਤ ਰਲੀਐ, ਖਾਕ ਮੇਰਾ ਸਤਿਗੁਰ ਹੀ ਰੱਖ ਲਏ ਤਾਂ ਰੱਖ ਲਏ, ਨਹੀਂ ਤਾਂ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ। ਮਾਇਆ ਬੇਵਸੀ ਕਰ ਦਿੰਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ ਆ ਕਰਕੇ।
ਇਸ ਕਰਕੇ ਕਦੀ ਐਵੇਂ ਖੜਕਣਾ ਨਹੀਂ ਚਾਹੀਦਾ ਖਾਲੀ ਭਾਂਡੇ ਵਾਂਗੂ ਵੀ ਅਸੀਂ ਬਚੇ ਹਾਂ, ਵੀ ਮਹਾਰਾਜ ਬਚਾਈ ਜਾਣ ਅਤੇ ਬਚੇ ਰਹਿ ਸਕਦੇ ਹਾਂ। ਨਿਮਰਤਾ ਹੋਵੇ, ਗੁਰੂ 'ਤੇ ਭਰੋਸਾ ਹੋਵੇ, ਬੰਦੇ ਨੂੰ ਕਿਸੇ ਨਾ ਕਿਸੇ ਰੂਪ ਦੇ ਜੇ ਮਾਇਆ ਨੱਪ ਲੈਂਦੀ ਹੈ। ਵੱਡੇ ਵੱਡੇ ਤਪੱਸਵੀਆਂ ਦੇ ਕਹਿੰਦੇ ਤਪ ਭੁਲਾ ਦਿੱਤੇ ਇਸ ਮਾਇਆ ਨੇ, ਅਤੇ ਸਾਰੇ ਜਿਹੜੇ ਆਪਣੇ ਆਪ ਨੂੰ ਪੰਡਿਤ ਵਿਦਵਾਨ ਕਹਾਉਂਦੇ ਨੇ, ਕਹਿੰਦੇ ਉਹ ਪੰਡਿਤਾਂ ਨੂੰ ਵੀ ਲੋਭ ਨੇ ਲੁਭਾਏ, ਮਾਨ ਕਰ ਲਿਆ ਮਾਇਆ, ਲੋਭ ਰੂਪ ਹੋ ਕੇ ਵਿਦਵਾਨਾਂ ਨੂੰ ਚੰਬੜ ਗਈ ਹੈ। ਜੇ ਕੋਈ ਰੁਪਈਆ ਪੈਸਾ ਨਾ ਮਿਲੇ, ਕਹਿੰਦੇ ਵੇਖੋ ਵੀ ਲੋਕ ਵਿਦਵਾਨਾਂ ਦੀ ਕਦਰ ਨਹੀਂ ਕਰਦੇ। ਕਦਰ ਕੀ? ਵੀ ਮਾਇਆ ਰੱਖੋ ਅੱਗੇ ਲਿਆਓ, ਖੁੱਲ੍ਹਾ ਗੱਫਾ ਫੇਰ ਕਦਰ ਹੈ। ਮਹਾਰਾਜ ਜੀ ਕਹਿੰਦੇ ਵੱਡੇ ਵੱਡੇ ਵਿਦਵਾਨਾਂ ਨੂੰ ਮੋਇਆ ਹੋਇਆ ਮਾਇਆ ਨੇ, ਲੋਭ ਵਿੱਚ ਪਾ ਕੇ ਸਭ ਮਾਇਆ ਦੇ ਲੋਭ ਕਰਕੇ ਲੋਭੀ ਹੋਏ ਪਏ ਹਨ। ਜੇ ਇੱਕ ਪੰਡਿਤ ਨੂੰ ਕਿਸੇ ਰਾਜੇ ਨੇ ਪੁੱਛਿਆ ਸੀ ਵੀ ਪਾਪ ਦਾ ਬਾਪ ਕੌਣ ਹੈ, ਉਹ ਉਹਨੂੰ ਤਾਂ ਉੱਤਰ ਨਾ ਆਇਆ। ਅਤੇ ਇੱਕ ਲੜਕੀ ਸੀ, ਉਹ ਪੰਡਿਤ ਨੂੰ ਕਹਿਣ ਲੱਗੀ ਵੀ ਮੈਂ ਇਹਦਾ ਉੱਤਰ ਦੇ ਦਿਆਂਗੀ, ਤੂੰ ਇੱਦਾਂ ਕਰ। 500 ਰੁਪਈਆ ਉਹਨੂੰ ਦਿੱਤਾ ਵੀ ਤੂੰ ਇਹ ਕਰੀ ਵੀ ਇਹ ਕਤੂਰਾ ਇੱਕ ਦਿੱਤਾ ਵੀ ਤੂੰ ਕਸ਼ ਦੇ 'ਚ ਲੈ ਕੇ ਆ ਜਾਣਾ ਹੈ ਅਤੇ ਤੂੰ ਬੋਲਣਾ ਕੁਝ ਨਹੀਂ ਹੈ। ਰਾਜੇ ਦੀ ਸਭਾ ਵਿੱਚ ਉਹ ਲੜਕੀ ਚਲੇ ਗਈ, ਕਤੂਰਾ ਪੰਡਿਤ ਹੋਣਾ ਨੇ ਘੁੱਟ ਕੇ ਕਸ਼ ਦੇ ਵਿੱਚ ਦਿੱਤਾ ਸੀ ਵੀ ਇਹ ਚੂੰ ਪੈ ਨਾ ਕਰੇ ਕੱਪੜੇ 'ਚ ਲਪੇਟ ਕੇ, ਤਾਂ ਉਹ ਮਰ ਗਿਆ। ਰਾਜਾ ਕਹਿਣ ਲੱਗਾ ਵੀ ਹਾਂ ਦੱਸ ਵੀ ਜਿਹੜਾ ਪਾਪ ਹੈ ਇਹਦਾ ਬਾਪ ਕੌਣ ਹੈ, ਪਾਪ ਕਿੱਥੋਂ ਪੈਦਾ ਹੁੰਦਾ? ਅਤੇ ਉਹਨੇ ਆਖਿਆ ਜੀ ਲੋਭ। ਉਹਨੇ ਆਖਿਆ ਕਿਵੇਂ? ਕਹਿੰਦੇ ਆਹ ਵੇਖੋ ਇਸ ਪੰਡਿਤ ਦੀ ਕਸ਼ ਦੇ ਵਿੱਚ ਹੈ। ਉਹ ਪੰਡਿਤ ਨੇ ਕਸ਼ ਦੇ ਵਿੱਚੋਂ ਕਤੂਰਾ ਕੱਢਿਆ, ਉਹ ਮਰਿਆ ਹੋਇਆ ਸੀ। ਕਹਿਣ ਲੱਗੀ ਵੀ ਇਹਨੇ 500 ਰੁਪਈਏ ਦਾ ਲੋਭ ਕੀਤਾ ਅਤੇ ਪੰਡਿਤ ਹੋ ਕੇ ਆ ਕਤੂਰਾ ਕਸ਼ 'ਚ ਲੈ ਕੇ ਨੱਪ ਕੇ ਮਾਰ ਦਿੱਤਾ। ਕਹਿੰਦੇ ਲੋਭ ਪਾਪ ਦਾ ਬਾਪ ਹੈ, ਲੋਭ ਕਰਕੇ ਬੰਦਾ ਪਾਪ ਕਰ ਲੈਂਦਾ ਹੈ। ਵੱਡੇ ਵੱਡੇ ਜਿਹੜੇ ਜੀਵ ਹਨ, ਵੱਡੇ ਜੀਵਾਂ ਤੋਂ ਭਾਵ ਵੀ ਜਿਹੜੇ ਚੰਗੇ ਚੰਗੇ ਪੜ੍ਹੇ ਲਿਖੇ ਵਿਦਵਾਨ ਹਨ, ਹੁਣ ਜੇ ਪੰਡਿਤ ਤੋਂ ਭਾਵ ਕੀ ਹੈ, ਪੰਡਿਤ ਇੱਕ ਪੁਰਾਣੇ ਸਮੇਂ ਦੀ ਡਿਗਰੀ ਸੀ। ਜਿਵੇਂ ਅੱਜ ਕੱਲ੍ਹ ਜਿਹਨੇ PhD ਕੀਤੀ ਹੋਵੇ ਉਹਨੂੰ ਵੀ ਡਾਕਟਰ ਕਹਿੰਦੇ ਨੇ, ਜਾਂ ਕੋਈ ਪ੍ਰੋਫੈਸਰ ਹੁੰਦਾ ਏ, ਜਾਂ ਦਵਾਈਆਂ ਦਾ ਇਲਾਜ ਕਰਨ ਵਾਲੇ ਡਾਕਟਰ ਹੁੰਦੇ ਨੇ, ਵਕੀਲ ਹੁੰਦੇ ਨੇ, ਜੱਜ ਹੁੰਦੇ ਹਨ, ਇਹ ਸਭ ਪੜ੍ਹ ਕੇ ਆਏ ਆ। ਇਹਨਾਂ ਨੇ ਬੜਾ ਬੜਾ ਲੰਮਾ ਸਮਾਂ ਪੜ੍ਹਾਈ ਕੀਤੀ ਆ, ਪਰ ਆਪਾਂ ਆਮ ਹੀ ਸੁਣਦੇ ਰਹਿੰਦੇ ਹਾਂ ਨਾ ਵੀ ਫਲਾਨੇ ਡਾਕਟਰ ਨੇ, ਬੜਾ ਵੱਡਾ ਡਾਕਟਰ ਸੀ ਵੀ ਉਹਦੇ ਸਰੀਰ ਦੇ ਅੰਗ ਹੀ ਕੱਢ ਲਏ, ਫਲਾਨਾ ਵੀ ਵਕੀਲ ਵਿਕ ਗਿਆ ਉਹਨੇ ਆਪਣਾ ਬੰਦਾ ਹੀ ਹਰਾ ਤਾ, ਫਲਾਨਾ ਜੱਜ ਵਿਕ ਗਿਆ ਉਹਨੇ ਫੈਸਲਾ ਹੀ ਦੂਜੇ ਪਾਸੇ ਦੇ ਦਿੱਤਾ, ਫਲਾਨਾ ਅਫਸਰ ਪੁਲਿਸ ਵਾਲਾ ਵਿਕ ਗਿਆ ਉਹਨੇ ਫਲਾਨੇ ਨਾਲ ਧੱਕਾ ਹੀ ਕਰਤਾ। ਪੜ੍ਹੇ ਲਿਖੇ ਨੇ ਨਾ, ਪਰ ਲੋਭ ਨੇ ਸਾਰਿਆਂ ਨੂੰ ਨੱਪਿਆ ਹੋਇਆ ਹੈ ਵੀ ਫਲਾਨੇ ਇੰਜੀਨੀਅਰ ਨੇ ਫਲਾਨੇ ਥਾਂ 'ਤੇ ਕੋਈ ਇਮਾਰਤ ਨੂੰ ਮਨਜ਼ੂਰੀ ਦੇ ਦਿੱਤੀ, ਉਹਦੇ 'ਚ ਉਹਨੀ ਮਜ਼ਬੂਤੀ ਨਹੀਂ ਸੀ, ਉਹ ਡਿੱਗ ਵੀ ਇੰਨੇ ਮਰ ਗਏ। ਇਹੋ ਜਿਹੀਆਂ ਖਬਰਾਂ 'ਤੇ ਆਮ ਤੁਸੀਂ ਵਹਿੰਦੇ ਰਹਿੰਦੇ ਜੇ ਖਬਰਾਂ ਅਖਬਾਰਾਂ ਦੇ ਵਿੱਚ, ਜਾਂ ਅੱਜ ਕੱਲ੍ਹ ਤਾਂ ਮੋਬਾਈਲ ਦੇ ਮਾਧਿਅਮ ਦੇ ਨਾਲ ਇੱਕ ਮਿੰਟ 'ਚ ਦੁਨੀਆ 'ਚ ਕਿੱਥੇ ਕੀ ਹੁੰਦਾ ਹੈ ਉਹ ਪਤਾ ਲੱਗ ਜਾਂਦਾ, ਰੌਲਾ ਪੈ ਜਾਂਦਾ ਜੀ ਉੱਥੇ ਆਹ ਹੋ ਗਿਆ ਉੱਥੇ ਆਹ ਹੋ ਗਿਆ। ਮਨੁੱਖ ਸੋਚਦਾ ਵੀ ਪੜ੍ਹ ਲਿਖ ਕੇ, ਕਹਿੰਦੇ ਅਕਲ ਹੁੰਦੀ ਹੈ, ਪੜ੍ਹ ਲਿਖ ਕੇ ਜਿੰਨਾ ਕੋਈ ਜ਼ਿਆਦਾ ਪੜ੍ਹਦਾ ਹੈ ਨਾ, ਉਹ ਮਹਾਰਾਜ ਨੇ ਜਿਹਨੂੰ ਰੱਖ ਲਿਆ ਉਹ ਓਨਾ ਹੀ ਜ਼ਿਆਦਾ ਲੋਭੀ ਹੁੰਦਾ ਹੈ। ਅਨਪੜ੍ਹ ਬੰਦੇ ਦਾ ਲੋਭ ਉਹ 100 ਰੁਪਈਏ ਨਾਲ ਖੁਸ਼ ਹੋ ਜਾਊਗਾ। ਜਿਹਨੇ ਡਾਕਟਰ ਦੀ PhD ਦੀ ਡਿਗਰੀ ਕੀਤੀ ਹੈ ਉਹ 1000 ਨਾਲ ਵੀ ਖੁਸ਼ ਨਹੀਂ ਹੁੰਦਾ, ਉਹਦੇ ਮਨ 'ਚ ਹੋਰ ਜ਼ਿਆਦਾ ਇਹ ਪੜ੍ਹਾਈ ਜਿਹੜੀ ਹੈ ਇਹ ਬੰਦੇ ਦੇ ਅੰਦਰ ਲੋਭ ਵੀ ਓਨਾ ਹੀ ਵਧਾਉਂਦੀ ਹੈ। ਕਹਿੰਦਾ ਮੈਂ ਇੰਨਾ ਪੜ੍ਹਿਆ ਲਿਖਿਆ ਤਾਂ ਤੁਸੀਂ ਮੇਰੀ ਆਹ ਕਦਰ, ਜੇ ਕੋਈ ਹੁਣ ਭਾਵੇਂ ਲਾ ਲਓ ਰਾਗੀ ਗ੍ਰੰਥੀ ਕਥਾਵਾਚਕ ਵੀ ਲੱਗਦਾ ਹੈ ਜਿੰਨਾ ਪੜ੍ਹਿਆ ਹੋਵੇ, ਕਹਿੰਦੇ ਮੈਂ ਇੰਨਾ ਪੜ੍ਹਿਆ ਅਤੇ ਮੈਨੂੰ ਇੰਨੀ ਕੁ ਤਨਖਾਹ। ਉਹ ਆਪਣੀ ਪੜ੍ਹਾਈ ਦੇ ਹਿਸਾਬ ਨਾਲ ਚਾਹੁੰਦਾ ਵੀ ਹੋਰ ਪੈਸੇ ਮੇਰੇ ਜ਼ਿਆਦਾ ਹੋਣ, ਜਿੱਡੀ ਕਿਸੇ ਦੀ ਡਿਗਰੀ ਵੱਧ, ਜਿੰਨਾ ਕੋਈ ਵਕੀਲ ਪੜ੍ਹਾਈ 'ਚ ਸੀਨੀਅਰ ਓਨੀ ਉਹਦੀ ਫੀਸ ਜ਼ਿਆਦਾ। ਭਾਵ ਕੀ ਹੋਇਆ ਵੀ ਇਹ ਪੰਡਿਤ ਪੜ੍ਹੇ ਲਿਖੇ ਲੋਕ ਇਹਨਾਂ ਨੂੰ ਮਾਇਆ ਨੇ ਲੋਭ ਦੇ ਰੂਪ ਦੇ ਵਿੱਚ ਮੋਹ ਲਿਆ, ਨੱਪਲੇ ਨੇ ਸਾਰੇ। ਇਹ ਤਾਂ ਸਤਿਗੁਰੂ ਹੀ ਬਚਾ ਲਵੇ, ਬਚਦੇ ਨੇ ਸਭ ਲੋਕ ਪੜ੍ਹੇ ਲਿਖਿਆਂ ਨੂੰ ਮਾਇਆ ਨੇ ਨੱਪਿਆ ਹੋਇਆ, ਸਭ ਦੀ ਧੌਣ 'ਤੇ ਗੋਡਾ ਕਿਸੇ ਨਾ ਕਿਸੇ ਰੂਪ ਵਿੱਚ ਰੱਖਿਆ ਹੈ। ਤ੍ਰੈ ਗੁਣ ਮੋਹੇ, ਤਿੰਨਾਂ ਗੁਣਾਂ ਵਿੱਚ ਲੱਗ ਕੇ ਸਾਰੇ ਜੀਵ ਹੀ ਮੋਹਿਤ ਹੋਏ ਨੇ, ਰਜੋ ਤਮੋ ਸਤੋ ਗੁਣ 'ਚ ਲੱਗੇ ਹਨ ਅਤੇ ਲੱਗ ਕੇ ਕਹਿੰਦੇ ਵੀ ਸਾਰੇ ਹੀ ਮੋਹਿਤ ਹੋ ਗਏ ਨੇ।
त्रै गुणी मानते हैं, ब्रह्मा शिव जी नूं मानते ने तमो गुणी, कहिंदे भी शिव जी तमो गुणी है, मोहनी रूप वेखिया परमेशर दा, ते ओह तमो गुणी शिव जी भी मोहिया गया विकार पिछे। ब्रह्मा नूं कहिंदे है भी ये रजो गुणी है, ब्रह्मा रजो गुणी अपनी पुत्री दे उत्ते ही मोह धो के विकारी हो गया। फिर कहिंदे है भी जिहड़ा विष्णु है ये सतो गुणी है, जलंधर दैत दी घरवाली का सत भंग करन दे लई दैत का रूप बना के आ गया, ये भी कहिंदे मोहिया गया। तिना गुणा वाले मोए गए जां जिहड़े भी तिना गुणा च जीव फसे आ सारे ही मोहे ने माया ने, त्रै गुण मोहे मोहिया आकाश, आकाश की कृपा भी देवत्या तिकर इंद्र अदगिया नूं सारियां नूं माया ने मोहित किया होया है। गौतम ऋषि की स्त्री का रूप वेख के इंद्र ने अपना जीवन गर्क किया सी। इदां सारे ही देवते ये दैंत आदक जिन्हें भी वड्डे वड्डे अखवाउंदे महात्मा नाम तो खाली वह सारे ही मोहे गए हैं। सानू तो गुरु अर्जन देव पातशाह कहिंदे सतगुरां ने रखिया, बई किवें रखिया, अपना हाथ दे के। सारी व्याख्या चल रही ना सतगुर प्रसाद, भी सतगुरु की कृपा ना वाहेगुरु मिलता, पर वह मिलने च जिन्नियां रुकावटां आउंदियां उन्होंने गुरु साहब पहला दूर करते ने वाहेगुरु मिलाप दियाँ सारिया रुकावटा लांभे करके, तो जीव न शुद्ध सोने वर्गा जीवन बना के फिर परमेश्वर दे मेल देंदे हैं। तो गुरु अर्जन देव महाराज जी कहिंदे सानू तो अपना मेहर भरिया हाथ दे करके सतगुरु साहब ने रख लिया भी ये माया सपनी तो यह माया किसी ना किसी रूप दे संसार दे जीवां नूं नप्पी फिरदी है, सब नूं मोहित करी फिरदी है। सतगुरु जी ये माया सारिया दे सवार हो के रहिंदी है मोढ़िया ते जां ये किसी तो डरदी भी है। गुरु अर्जन देव महाराज कहिंदे भी जिहड़ा ज्ञानी है, ज्ञानी एक डिग्री भी देंदे ने स्कूलां विच, ओह डिग्री की गल नहीं, इत्थे इत्थे भाव है जिहड़ा ब्रह्म दे जानण वाला, भी कितें कोई भुलेखे जे ना समझे भी फलाना कथा करदा ओह ज्ञानी है जां फलाना जिहड़ा है ओह यूनीवर्सिटी दे विचों ज्ञानी की डिग्री लै आया, भी महाराज उहदी गल कर रहे हैं भी ज्ञानियां दी दास हो के वरतदी। इत्थे ज्ञानी तो भाव जिहड़ा ब्रह्म दे जानण वाला पुरख है जिन्हें परमेश्वर नूं जाण लिया, भी सारिआं दे विच वाहिगुरु व्यापक है। ज्ञानी की होए वरती दास, ज्ञानवान पुरखां दी इह दास हो के वरतदी माया उहनां दे पैरी पैंदी है। सारे लोग माया दे पैरी पैंदे ने, पर ज्ञानवान महापुरखां दे रब दे प्यारिआं दे पैरी माया पै जांदी है, दास हो के वरतदी है। हाथ जोड़ के ते कहिंदे सेवा करदी है, अरदासां बेनतियां करदी है भी महापुरखो मैनू अपनी सेवा दे विच ला लो, मेरा कोई भला कर दिओ, भी साडे ते कृपा करो, मैनू दसो को जा भी मैं तुहाडे किवें काम आ सकदी है। कहिंदे जिहड़ी माया है ना ਉਹ ਬ੍ਰਹਮ ਗਿਆਨੀਆਂ ਮਹਾਂਪੁਰਖਾਂ ਦੇ ਹਜ਼ੂਰ ਅਰਦਾਸ ਬੇਨਤੀ ਕਰਦੀ ਰਹਿੰਦੀ ਹੈ ਵੀ ਮੈਨੂੰ ਸੇਵਾ ਦੇ ਵਿੱਚ ਲਾ ਲਵੋ, ਮੈਂ ਤੁਹਾਡੀ ਸੇਵਾ ਕਰਕੇ ਅਤੇ ਨਿਹਾਲ ਹੋ ਜਾਵਾਂ। ਇਸ ਤਰ੍ਹਾਂ ਦੀ ਭਾਵਨਾ ਦੇ ਨਾਲ ਜਿਹੜੇ ਬ੍ਰਹਮ ਗਿਆਨੀ ਮਹਾਂਪੁਰਖ ਹਨ ਉਹਨਾਂ ਦੇ ਅੱਗੇ ਮਾਇਆ ਅਰਦਾਸਾਂ ਬੇਨਤੀਆਂ ਕਰਦੀ ਰਹਿੰਦੀ ਹੈ। ਤੇ ਹੱਥ ਜੋੜ ਕੇ ਮਾਇਆ ਕਹਿੰਦੀ ਕੀ ਆ ਮਹਾਤਮਾ ਨੂੰ, ਸੰਤਾਂ ਮਹਾਂਪੁਰਖਾਂ ਨੂੰ, ਵੀ ਜੋ ਤੁਸੀਂ ਮੈਨੂੰ ਹੁਕਮ ਕਰੋ ਮੈਂ ਉਹੀ ਕਾਰ ਸੇਵਾ ਕਰਾਂ, ਵੀ ਮੈਨੂੰ ਲਾਓ ਤਾਂ ਸਹੀ ਲੇਖੇ ਦੇ ਵੀ ਤੁਸੀਂ ਦੇ ਲਾਗੇ ਨਹੀਂ ਲੱਗਣ ਦਿੰਦੇ, ਹੋਰ ਸਾਰੇ ਲੋਕ ਮੇਰੇ ਤਰਲੇ ਕੱਢਦੇ ਆ ਅਤੇ ਤੁਸੀਂ ਤਰਲਾ ਦੇ ਕੀ ਕੱਢਣਾ, ਵੀ ਮੈਨੂੰ ਲਾਗੇ ਨਹੀਂ ਲਾਉਂਦੇ, ਮੈਂ ਤੁਹਾਡੇ ਤਰਲੇ ਕਰਦੀ ਹਾਂ। ਇਹ ਗੁਰਮੁਖੋ ਮਹਾਂਪੁਰਖੋ ਕਿਰਪਾ ਕਰੋ, ਮੈਨੂੰ ਆਪਣੀ ਸੇਵਾ ਦੇ ਵਿੱਚ ਲਾਓ, ਮੈਂ ਤੁਹਾਡੇ ਕਿਸੇ ਕੰਮ ਆਵਾਂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਕਹਿੰਦੇ ਵੀ ਜਿਹੜੀ ਮਾਇਆ ਹੈ ਨਾ, ਜੇ
कोई महापुरख सी कहिंदे ते उन्हां महापुरखां नूं माया सरूप बना के ना बेनतियां करे भी मैनू किसे सेवा च लाओ जी, मैनू किसे सेवा च लाओ। उन्हें सरूप बना लिया अपना इस्त्री दा ते महापुरख कहिंदे भी असी तेरे को की करवाउणा, कहिंदे नहीं जी कोई सेवा दसो, कहिंदे भी आ शिला है ਇਹਦੇ ਉੱਤੇ ਬਹਿ ਕੇ ਅਸੀਂ ਜਿੱਥੇ ਵੀ ਜਾਈਏ ਬੰਦਗੀ ਕਰਦੇ ਹਾਂ। ਇਹੋ ਕਰ ਵੀ ਤੂੰ ਇਹ ਸਿਰ 'ਤੇ ਚੁੱਕ ਕੇ ਸਾਡੇ ਨਾਲ ਨਾਲ ਤੁਰੀ, ਫਿਰ ਜਿੱਥੇ ਜਾਈਏ ਉੱਥੇ ਰੱਖਤੀ ਵੀ ਅਸੀਂ ਇੱਥੇ ਬਹਿ ਕੇ ਆਪਣਾ ਕੋਈ ਬੰਦਗੀ ਕਰ ਲਿਆ ਕਰਾਂਗੇ। ਉਹਨੇ ਚੁੱਕ ਤੇ ਲਈ ਮਹਾਂਪੁਰਖਾਂ ਦੀ ਸਿਲਾ, 12 ਸਾਲ ਚੁੱਕੀ, ਸਿਰ ਘੱਸ ਗਿਆ। ਫਿਰ ਉਹ ਸਾਧੂਆਂ ਨੂੰ ਕਹੇ ਵੀ ਆ ਮੈਨੂੰ ਮੁਕਤ ਕਰਾਓ ਮੈਨੂੰ, ਅਤੇ ਕਿਸੇ ਨੇ ਕਿਹਾ ਮਹਾਂਪੁਰਖ ਇਹ 12 ਸਾਲ ਹੋ ਗਏ, ਕਹਿੰਦੀ ਮੈਂ ਔਖੀ ਬੜੀ ਹਾਂ। ਅਤੇ ਮਹਾਂਪੁਰਖ ਕਹਿੰਦੇ ਵੀ ਅਸੀਂ ਤਾਂ ਇਹਨੂੰ ਕੁਝ ਨਹੀਂ ਕਿਹਾ, ਇਹਦੇ ਆਪ ਹੀ ਕਹਿੰਦੀ ਸੀ ਵੀ ਕੋਈ ਸੇਵਾ ਦੱਸੋ, ਅਤੇ ਅਸੀਂ ਇਹਨੂੰ ਕਿਹਾ ਵੀ ਸਾਡੀ ਸਿਲਾ ਚੁੱਕੀ। ਫਿਰ ਕਿਉਂਕਿ ਮਾਇਆ ਨੂੰ ਇਹ ਸੀ ਵੀ ਇਹ ਕੋਈ ਕੰਮ ਕਰਾਉਣਗੇ ਮੈਂ ਇਹਨਾਂ ਨੂੰ ਮੋਹਿਤ ਕਰ ਲਾਂਗੀ। ਅਤੇ ਮਹਾਂਪੁਰਖ ਕਹਿੰਦੇ ਵੀ ਇਹ ਜਾ ਸਕਦੀ, ਇਵੇਂ 12 ਸਾਲ ਮਾਇਆ ਰੂਪ ਬਣਾ ਕੇ ਆਈ ਅਤੇ ਉਹਦੇ ਕੋਲ ਆਪਣਾ ਪੱਥਰ ਹੀ ਚੁਕਾਇਆ ਬਹਿਣ ਵਾਲਾ। ਅਤੇ ਉਹ ਫਿਰ ਹੱਥ ਹੀ ਜੋੜਤੇ ਉਹਨੇ, ਉਹਨੇ ਕਿਹਾ ਮੈਂ ਇਹਨਾਂ ਦੇ ਕੋਲ ਜਾ ਕੇ ਮਹਾਂਪੁਰਖਾਂ ਨੂੰ ਇਹਨਾਂ ਨੂੰ ਪਰਖਣ ਵਾਸਤੇ ਕੁਝ ਕਹਿਣਾ ਹੀ ਨਹੀਂ ਹੈ, ਮੈਂ ਤਾਂ ਹੱਥ ਜੋੜ ਕੇ ਇਹੀ ਕਹਾਂਗੀ ਜਨ ਨਾਨਕ ਗੁਰਮੁਖ ਨੇੜ ਨਾ ਆਵਾਂ, ਵੀ ਮੈਂ ਗੁਰਮੁਖਾਂ ਦੇ ਨੇੜੇ ਨਹੀਂ ਆਵਾਂਗੀ, ਵੀ ਇਹਨਾਂ ਦੀ ਪਰਖ ਕਰਨ ਵਾਸਤੇ ਵੀ ਨਹੀਂ ਆਵਾਂਗੀ। ਇਹ ਬਸ ਵਿੱਚ ਕਰਕੇ ਅਤੇ ਫਿਰ ਮੇਰਾ ਹੀ ਉਲਟਾ ਬੁਰਾ ਹਾਲ ਕਰ ਦਿੰਦੇ ਆ, ਜਿਹੜੀ ਮੈਂ ਮਾਇਆ ਸਾਰਿਆਂ ਦਾ ਬੁਰਾ ਹਾਲ ਕਰਦੀ ਹਾਂ। ਗੁਰੂ ਨਾਨਕ ਸਾਹਿਬ ਕਹਿੰਦੇ ਗੁਰਮੁਖਾਂ ਦੇ ਮਾਇਆ ਨੇੜੇ ਨਹੀਂ ਆਉਂਦੀ, ਭਾਵ ਮਾਇਆ ਦਾ ਪ੍ਰਭਾਵ ਗੁਰਮੁਖਾਂ ਦੇ ਉੱਤੇ ਨਹੀਂ ਪੈਂਦਾ। ਆਸਾ ਮਹੱਲਾ ਪੰਜਵਾਂ। ਸਤਿਗੁਰੂ ਮਹਾਰਾਜ ਸਾਹਿਬ ਬਖਸ਼ਿਸ਼ ਕਰ ਰਹੇ ਨੇ, ਸੰਗਤ ਦੀ ਜਾਣਕਾਰੀ ਲਈ ਵੀ ਦੱਸ ਦਈਏ ਵੀ ਕੋਈ ਕਾਰਨ ਕਰਕੇ 15 ਕੁ ਮਿੰਟ ਕਥਾ ਦਾ ਜਿਹੜਾ ਸਮਾਂ ਇਸ ਸਮੇਂ ਹੋਰ ਹਾਜ਼ਰੀ ਭਰਨੀ, ਕਿਉਂਕਿ ਸਮੇਂ ਮੁਤਾਬਕ ਹੋ ਸਕਦਾ ਵੀ ਸੰਗਤ ਆਵੇ, ਪਰ ਇਹ ਕੁਝ ਸਮਾਂ ਉੱਪਰ ਆਪਾਂ 15 ਕੁ ਮਿੰਟ ਜ਼ਿਆਦਾ ਲਾਵਾਂਗੇ। ਸਤਿਗੁਰੂ ਮਹਾਰਾਜ ਸਾਹਿਬ ਜੀ ਬਖਸ਼ਿਸ਼ ਕਰ ਰਹੇ ਨੇ 5ਵੇਂ ਪਾਤਸ਼ਾਹ ਗਰੀਬ ਨਵਾਜ ਸਤਿਗੁਰੂ ਦੀਆਂ ਰਹਾਵ ਦੀਆਂ ਪੰਕਤੀਆਂ ਨੇ। ਜਗਿਆਸੂ ਜਨ ਜਿਹੜੇ ਆਏ ਉਹ ਮਹਾਂਪੁਰਖਾਂ ਨੂੰ ਕਹਿਣ ਲੱਗੇ ਵੀ ਮਹਾਂਪੁਰਖੋ ਇਹ ਦੱਸੋ ਵੀ ਤੁਸੀਂ ਕਿਵੇਂ ਆਨੰਦ ਦੇ ਸਹਿਤ ਹੋਏ ਹੋ, ਪ੍ਰਤੀ ਪਰਮੇਸ਼ਰ ਦੀ ਪ੍ਰਾਪਤੀ ਕਿਵੇਂ ਹੋਈ ਹੈ। ਤਾਂ ਉਹਨਾਂ ਆਖਿਆ ਸੁਣੋ ਲੋਕਾ ਮੈਂ ਪ੍ਰੇਮ ਰਸ ਪਾਇਆ। ਕਹਿੰਦੇ ਵੀ ਹੇ ਲੋਕੋ ਸੁਣੋ, ਮੈਂ ਵਾਹਿਗੁਰੂ ਦੇ ਪ੍ਰੇਮ ਦਾ ਰਸ ਪਾਇਆ ਹੈ। ਉਹ ਪ੍ਰੇਮ ਰਸ ਕਰਕੇ ਦੁਰਜਨ ਮਾਰੇ ਵੈਰੀ ਸੰਘਾਰੇ, ਸਤਿਗੁਰੂ ਮੋਕੋ ਹਰ ਨਾਮ ਦਿਵਾਇਆ। ਕਹਿੰਦੇ ਜਿਹੜੇ ਦੁਰਜਨ ਭੈੜੇ ਸਨ ਨਾ ਉਹ ਮੈਂ ਮਾਰਦੇ, ਪਾਵ ਉਹਨਾਂ ਦੀ ਸੰਗਤ ਛੱਡ ਦਿੱਤੀ। ਜਿਹੜੇ ਕਾਮ ਕ੍ਰੋਧ ਵੈਰੀ ਸੀ ਉਹ ਵੀ ਨਾਸ਼ ਕਰਤੇ। ਕਿਵੇਂ? ਕਿਉਂਕਿ ਸਤਿਗੁਰੂ ਮਹਾਰਾਜ ਨੇ ਕਿਰਪਾ ਕਰਕੇ ਮੈਨੂੰ ਹਰੀ ਦਾ ਨਾਮ ਦਵਾ ਦਿੱਤਾ ਵੀ ਨਾਮ ਜਪ, ਅਤੇ ਨਾਮ ਜਪਣ ਦਾ ਸਦਕਾ ਮੇਰੇ 'ਤੇ ਬਖਸ਼ਿਸ਼ ਹੋਈ ਹੈ। ਹੁਣ ਸ਼ਬਦ ਦੇ ਆਰੰਭ ਤੋਂ ਕਿਰਪਾ ਕਰਦੇ ਨੇ, ਪਰਿਵਾਰਕ ਰਿਸ਼ਤਿਆਂ ਨੂੰ ਵਿੱਚ ਲਿਆ ਹੈ। ਜੇ ਸੰਸਾਰ ਦੇ ਵਿੱਚ ਚੰਗੇ ਲੋਕ ਵੀ ਹੁੰਦੇ ਹੈ, ਇਸਤਰੀਆਂ ਪੁਰਖ ਤੇ ਮਾੜੇ ਵੀ ਹੁੰਦੇ ਹੈ, ਅਤੇ ਜਿਹੜੀ ਕੋਈ ਕਿਸੇ ਬੀਬੀ ਦੀ ਸੱਸ ਬਹੁਤ ਮਾੜੀ ਹੋਵੇ, ਦਰਾਣੀਆਂ ਜਠਾਣੀਆਂ ਬਹੁਤ ਟੱਬਰ ਕੋਈ ਮਾੜਾ ਹੋਵੇ, ਉਹਦਾ ਅਲੰਕਾਰ ਲੈ ਕੇ ਅਤੇ ਮਹਾਰਾਜ ਸਾਹਿਬ ਜੀ ਪਤੀ ਪਰਮੇਸ਼ਰ ਦੇ ਮਿਲਾਪ ਦਾ ਢੰਗ ਤਰੀਕਾ ਦੱਸਦੇ ਵੀ ਸਾਨੂੰ ਵਾਹਿਗੁਰੂ ਕਿਵੇਂ ਮਿਲਿਆ। ਕਹਿੰਦੇ ਵੀ ਜਿਹੜਾ ਮੇਰਾ ਪਿਰ ਪਤੀ ਪਰਮੇਸ਼ਰ ਹੈ ਨਾ ਉਹਨੇ ਮੈਨੂੰ ਸੱਸੂ ਕੀ ਹੈ ਵੀ ਸੰਸੇ ਆਤਮਕ ਬਿਰਤੀ, ਇਹ ਸੰਸਾ ਪਿਆ ਰਹਿਣਾ ਵੀ ਮੇਰਾ ਜਿਹੜਾ ਆਤਮਾ ਕਦੀ ਹੋਣਾ ਵੀ ਸਰੀਰ ਹੀ ਮੇਰਾ ਆਤਮਾ ਹੋਵੇਗਾ ਮੇਰਾ ਅਸਲੀ ਸਰੂਪ, ਕਦੀ ਸੰਸਾ ਹੋਣਾ ਵੀ ਜਿਹੜੇ ਪ੍ਰਾਣ ਨੇ ਇਹੀ ਮੇਰਾ ਆਪਣਾ ਰੂਪ ਹੋਵੇਗਾ, ਕਦੀ ਸੰਸਾ ਹੋਣਾ ਵੀ ਜਿਹੜਾ ਇਹ ਮੇਰਾ ਮਨ ਹੈ ਜਾਂ ਬੁੱਧ ਹੈ ਇਹੀ ਮੇਰਾ ਆਪਣਾ ਹੋਵੇਗਾ, ਕੋਈ ਨਿਸ਼ਚਾ ਨਾ ਕਰਨਾ। ਇਹਨੂੰ ਕਹਿੰਦੇ ਨੇ ਸੰਸੇ ਆਤਮਕ ਬਿਰਤੀ, ਵੀ ਆਪਣੇ ਸਰੂਪ ਦਾ ਗਿਆਨ ਨਾ ਹੋਣਾ ਅਤੇ ਸੰਸਾ ਪਿਆ ਰਹਿਣਾ। ਕਹਿੰਦੇ ਵੀ ਇਹ ਜਿਹੜੀ ਸੰਸੇ ਆਤਮਕ ਬਿਰਤੀ ਰੂਪੀ ਸੱਸ ਸੀ ਨਾ ਇਹ ਮੈਨੂੰ ਸੁਖੀ ਨਹੀਂ ਸੀ ਵਸਣ ਦਿੰਦੀ। ਸੰਸਾ ਕਿਸੇ ਨੂੰ ਸੁਖੀ ਨਹੀਂ ਨਾ ਰਹਿਣ ਦਿੰਦਾ, ਜਾਂ ਅਵਿਦਿਆ ਨੂੰ ਵੀ ਸੱਸ ਕਿਹਾ ਅਤੇ ਮਾਇਆ ਨੂੰ ਵੀ, ਵੀ ਜਿੱਦਾਂ ਪਿਛਲੇ ਸ਼ਬਦ 'ਚ ਮਾਇਆ ਦਾ ਪ੍ਰਣ ਆ ਹੀ ਗਿਆ ਵੀ ਜਿਹੜੀ ਮਾਇਆ ਰੂਪੀ ਅਵਿਦਿਆ ਰੂਪੀ ਸੱਸ ਸੀ
ਇਹ ਕਹਿੰਦੇ ਵੀ ਸੁਖੀ ਨਹੀਂ ਸੀ ਵਸਣ ਦਿੰਦੇ, ਪਰ ਸੱਸੂ ਦੇ ਪਿਰ ਕਿੰਨੀ ਵਾਕ, ਜਿਹੜਾ ਮੇਰਾ ਪਿਰ ਪਤੀ ਪਰਮੇਸ਼ੁਰ ਅਕਾਲ ਪੁਰਖ ਹੈ ਨਾ, ਮੈਂ ਜਦੋਂ ਉਹਦੇ ਅੱਗੇ ਬੇਨਤੀਆਂ ਕੀਤੀਆਂ ਵੀ ਮਹਾਰਾਜ ਮੈਂ ਬੜੀ ਤੰਗ ਹੈ ਤੂੰ ਵੀ ਮੇਰਾ ਤਾਂ ਔਖਾ ਹੈ, ਤਾਂ ਕਹਿੰਦੇ ਉਹ ਅਰਦਾਸਾਂ ਬੇਨਤੀਆਂ ਦਾ ਸਦਕਾ ਵਾਹਿਗੁਰੂ ਨੇ ਮੈਨੂੰ ਅਵਿਦਿਆ ਰੂਪੀ ਮਾਇਆ ਰੂਪੀ ਜਿਹੜੀ ਭੈੜੀ ਸੱਸ ਹੈ ਉਹਦੇ ਤੋਂ ਵੱਖ ਕਰ ਦਿੱਤਾ। ਤੇ ਫਿਰ ਕਹਿੰਦੇ ਵੀ ਜੋ ਦਰਾਣੀ ਤੇ ਜਠਾਣੀ ਸੀ ਜਿਹੜੀਆਂ ਮੈਨੂੰ ਕਹਿੰਦੀਆਂ ਬਹੁਤੀਆਂ ਸੰਤਾਪ ਦੇ ਕੇ ਦੁਖੀ ਕਰਦੀਆਂ ਸਨ, ਉਹ ਵੀ ਮੋਈ ਮਰ ਗਈਆਂ, ਭਾਵ ਕੀ ਆਸਾ ਅਤੇ ਤ੍ਰਿਸ਼ਨਾ। ਆਸਾ ਰੂਪੀ ਜਿਹੜੀ ਦਰਾਣੀ ਸੀ ਅਤੇ ਤ੍ਰਿਸ਼ਨਾ ਰੂਪੀ ਜਿਹੜੀ ਜਠਾਣੀ ਸੀ ਮੋਈ ਕਹਿੰਦੇ ਮਰ ਗਈਆਂ ਨੇ, ਮੇਰੇ ਅੰਦਰੋਂ ਆਸਾ ਅਤੇ ਤ੍ਰਿਸ਼ਨਾ ਦੂਰ ਹੋ ਗਈ ਹੈ, ਅਤੇ ਇਹਦੇ ਦੂਰ ਹੋਣ ਦੇ ਨਾਲ ਹੀ ਦੁੱਖ ਸੰਤਾਪ ਜਿਹੜੇ ਮੇਰੇ ਸੰਤਾਪ ਸੰਗ ਭਰੀ ਪ੍ਰਕਾਰ ਜਿਹੜਾ ਤਪਣਾ ਸੀ ਜਾਂ ਜਿਹੜਾ ਹਰ ਸਮੇਂ ਦੁਖੀ ਰਹਿਣਾ ਸੀ, ਕਿਉਂਕਿ ਆਸਾ ਤ੍ਰਿਸ਼ਨਾ ਕਰਕੇ ਬੰਦਾ ਦੁਖੀ ਰਹਿੰਦਾ। ਅਤੇ ਮਹਾਰਾਜ ਸਾਹਿਬ ਜੀ ਕਹਿੰਦੇ ਵੀ ਜਿਹੜੀ ਜੀਵ ਇਸਤਰੀ ਹੈ ਨਾ, ਉਹ ਕਹਿੰਦੀ ਪਤੀ ਪਰਮੇਸ਼ਰ ਨੇ ਮੈਨੂੰ ਕਿਰਪਾ ਕੀਤੀ ਵੀ ਮੇਰੀਆਂ ਜਿਹੜੀਆਂ ਆਸਾ ਤ੍ਰਿਸ਼ਨਾ ਰੂਪੀ ਦਰਾਣੀਆਂ ਜਠਾਣੀਆਂ ਸੀ ਉਹ ਵੀ ਦੂਰ ਹੋ ਗਈਆਂ, ਮੇਰੇ ਦੁੱਖ ਸੰਤਾਪ ਕੱਟੇ ਗਏ। ਤੇ ਜਿਹੜਾ ਘਰ ਦਾ ਜਠੇਰਾ ਸੀ ਨਾ ਵੱਡਾ, ਜਿਹੜਾ ਹਿਸਾਬ ਕਿਤਾਬ ਮੰਗਦਾ, ਭਾਵ ਕੌਣ ਧਰਮ ਰਾਜਾ, ਕਹਿੰਦੇ ਉਹਦੀ ਵੀ ਕਾਣ ਕਨੌੜ ਚੁੱਕੀ ਚੁੱਕੀ ਗਈ ਹੈ। ਭਾਵ ਇਹ ਹੈ ਵੀ ਉਹ ਜਦੋਂ ਹੁਣ ਅਸੀਂ ਨਾਮ ਹੀ ਜਪਣ ਲੱਗ ਪਏ ਤੇ ਫਿਰ ਹੁਣ ਧਰਮ ਰਾਜੇ ਕੋਲ ਥੋੜ੍ਹਾ ਜਾਣਾ, ਇਹ ਤੇ ਜਿਹੜਾ ਕੋਈ ਪਾਪਾਂ ਪੁੰਨਾਂ ਤੀਕਰ ਸੀਮਤ ਰਹਿੰਦਾ ਹੈ ਉਹਦੇ ਕੋਲ ਤੇ ਧਰਮ ਰਾਜਾ ਲੈਂਦਾ ਹੈ ਹਿਸਾਬ ਵੀ ਤੂੰ ਪੁੰਨ ਕਿੰਨੇ ਕੀਤੇ ਆ ਤੇ ਪਾਪ ਕਿੰਨੇ ਪੀਤੇ। ਕਹਿੰਦੇ ਅਸੀਂ ਤਾਂ ਮਹਾਰਾਜ ਸਤਿਗੁਰਾਂ ਦੀ ਕਿਰਪਾ ਦੇ ਨਾਲ ਸਵਾਸ ਸਵਾਸ ਨਾਮ ਜਪਣ ਲੱਗ ਪਏ, ਜਿਸ ਕਰਕੇ ਕਹਿੰਦੇ ਹੁਣ ਜਿਹੜਾ ਜੇਠ ਸੀ ਨਾ ਧਰਮ ਰਾਜਾ ਉਹਦੀ ਕਾਣ ਕਨੋੜ ਵੀ ਚੁੱਕੀ ਗਈ ਹੈ। ਇਹਦੇ ਵਿੱਚ ਜਿਹੜੇ ਰਿਸ਼ਤੇ ਨਾਤੇ ਵਰਤੇ ਨੇ ਵੀ ਜਿਵੇਂ ਸੱਸ ਹੁੰਦੀ ਤਾਂ ਉਹ ਘਰ ਵਾਲੇ ਦੀ ਮਾਂ ਹੁੰਦੀ ਹੈ, ਪਰ ਘਰ ਵਾਲਾ ਇੱਥੇ ਪਰਮੇਸ਼ਰ ਹੈ। ਇਹਦਾ ਭਾਵ ਇਹ ਨਹੀਂ ਵੀ ਪਰਮੇਸ਼ਰ ਦੀ ਮਾਂ ਮਾਇਆ ਜਾਂ ਵਿਦਿਆ ਹੈ, ਇਹ ਵੀ ਮਹਾਰਾਜ ਦੇ ਵਰਤਣ ਦਾ ਇੱਕ ਢੰਗ ਹੈ। ਕਬੀਰ ਸਾਹਿਬ ਜੀ ਨੇ ਵੀ ਸਾਸ ਬੁਰੀ ਕਰ ਵਾਸਨਾ ਦੇਵੈ ਜਾਂ ਫਿਰ ਸਿਉ ਮਿਲਣਾ ਦੇ ਬੁਰੀ ਐਸੇ ਸ਼ਬਦ ਕਹੇ ਆ, ਉੱਥੇ ਵੀ ਇਹ ਸ਼ਬਦ ਵਰਤੇ। ਅੱਗੇ ਵੀ ਇੱਕ ਸ਼ਬਦ ਆਵੇਗਾ ਉਹਦੇ ਵਿੱਚ ਵੀ ਸੱਸ ਜਿਹੜੀ ਪਰਮੇਸ਼ਰ ਦੀ ਜੋ ਮਾਂ ਰੂਪ ਵਿਖਾਈ ਹੈ, ਭਾਵ ਇਹ ਵੀ ਲੋਕਾਂ ਨੇ ਮਾਂ ਬਣਾਈ ਹੈ। ਮਹਾਰਾਜ ਸਾਹਿਬ ਇਸ ਕਰਕੇ ਕਹਿੰਦੇ ਵੀ ਜਿਹੜੇ ਸੰਸਾਰ ਦੇ ਲੋਕ ਹੈ ਨਾ ਰੱਬ ਤੋਂ ਵੱਡੀ ਦੇ ਮਾਇਆ ਮੰਨੀ ਬੈਠੇ ਆ, ਵੀ ਜਿਹੜੀ ਮਾਇਆ ਨੂੰ ਮਾਂ ਬਣਾਈ ਬੈਠੇ ਆ, ਤਾਂ ਕਰਕੇ ਇੱਥੇ ਜੋ ਮਾਇਆ ਹੈ ਜਾਂ ਜਿਹੜੇ ਰਿਸ਼ਤੇ ਨਾਤੇ ਵਰਤੇ ਜਾ ਰਹੇ ਨੇ ਇਹ ਪਰਮੇਸ਼ਰ ਦੇ ਨਾਲ ਜੋੜੇ ਜਾ ਰਹੇ ਹਨ। ਜਾਂ ਇੱਕ ਸਮਝਾਉਣ ਲਈ ਪ੍ਰਕਰਨ ਹੈ ਵੀ ਹਰ ਇੱਕ ਬੰਦੇ ਦੇ ਸਮਝ ਆਉਣ ਵਾਲਾ ਪ੍ਰਕਰਨ ਹੈ ਨਾ, ਇਹ ਹਰ ਇੱਕ ਨੂੰ ਸਮਝ ਆ ਜਾਂਦੀ ਇਹ ਗੱਲ। ਸਤਿਗੁਰੂ ਸਾਹਿਬ ਇੰਨੇ ਸੌਖੇ ਢੰਗ ਦੇ ਨਾਲ ਵੀ ਜਿਹੜਾ ਕੋਈ ਟੱਬਰ ਕੋਈ ਇਹੋ ਜਿਹਾ ਹੋਵੇ ਹੀ ਤੇ ਉਹ ਫਿਰ ਪਤਾ ਲੱਗ ਜਾਂਦਾ ਹੈ ਨਾ ਵੀ ਇੱਦਾਂ ਇੱਦਾਂ ਸਾਰੀ ਖੇਡ। ਮਹਾਰਾਜ ਉਹ ਪ੍ਰਕਰਨ ਅਲੰਕਾਰ ਵਰਤ ਰਹੇ ਨੇ, ਭੈੜੀ ਸੱਸ, ਭੈੜੀ ਦਰਾਣੀ, ਭੈੜੀ ਜਠਾਣੀ, ਜੇਠ ਦਾ ਵੀ ਧਰਮ ਰਾਜਾ ਵੀ ਬੜਾ ਤੰਗ ਕਰਦਾ ਹੈ। ਹੁਣ ਮਹਾਰਾਜ ਦੀ ਕਿਰਪਾ ਨਾਲ ਨਾਮ ਜਪਿਆ ਅਤੇ ਨਾਮ ਜਪਣ ਕਰਕੇ ਹੁਣ ਉਹਦੀ ਕਾਣ ਕਨੋੜ ਵੀ ਚੱਕੀ ਗਈ, ਹੁਣ ਕੋਈ ਨਹੀਂ ਉਹਦੇ ਕੋਲ ਜਾਣ ਦਾ ਫਿਕਰ ਰਹਿ ਗਿਆ ਵੀ ਧਰਮ ਰਾਜੇ ਨੂੰ ਕੀ ਲੇਖਾ ਦੇਵਾਂਗੇ, ਲੇਖੇ ਪਾੜ ਹੀ ਗਏ ਹਨ। ਕਹਿੰਦੇ ਜਿਹੜਾ ਮੇਰਾ ਪਿਰ ਪਤੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ ਨਾ, ਜਿਹੜਾ ਬੜਾ ਹੀ ਸੁਘੜ, ਬੜਾ ਹੀ ਸ੍ਰੇਸ਼ਟ, ਸ਼ੁਭ ਗੁਣਾਂ ਦੀਆਂ ਘਾੜਤਾਂ ਦੇ ਘੜਨ ਵਾਲਾ ਸੁਜਾਣ, ਜਿਹੜਾ ਅੰਤਰਜਾਮੀ ਹੈ, ਉਹਨੇ ਮੈਨੂੰ ਆਪਣੀ ਆਗਿਆਕਾਰੀ ਜਾਣ ਕੇ ਮੇਰੀ ਰੱਖਿਆ ਕੀਤੀ ਹੈ। ਵੀ ਇਹ ਆਗਿਆਕਾਰੀ ਹੈ, ਭਾਵ ਵੀ ਜਿਹੜਾ ਜੀਵ ਆ ਕੋਈ ਚੰਗੇ ਜੀਵਨ ਵਾਲਾ ਪਰਮੇਸ਼ਰ ਦੇ ਹੁਕਮ ਨੂੰ ਸਤ ਕਰਕੇ ਮੰਨਦਾ ਉਹਦਾ ਮਦਦਗਾਰ ਵਾਹਿਗੁਰੂ ਫਿਰ ਆਪ ਹੁੰਦਾ ਹੈ। ਸੁਣੋ ਲੋਕੋ, ਅਸੀਂ ਤਾਂ ਵਾਹਿਗੁਰੂ ਦੇ ਪ੍ਰੇਮ ਦਾ ਰਸ ਆਨੰਦ ਪਾ ਲਿਆ, ਸਾਨੂੰ ਤਾਂ ਬੜਾ ਆਨੰਦ ਆਇਆ ਆਪਣੇ ਪਤੀ ਦੇ ਮਿਲਾਪ ਦਾ, ਪਤੀ ਵਾਹਿਗੁਰੂ ਦੀ ਕਿਰਪਾ ਦਾ।
ਵਾਸੀ ਦੁਰ ਜਨ ਜਿਹੜੇ ਦੁਰ ਭੈੜੇ ਜਨ ਸਨ ਉਹ ਮਾਰੇ ਮਾਰ ਦਿੱਤੇ ਆ ਆਪ ਭੈੜੇ ਪੁਰਖ ਜਿਹੜੇ ਨੇ ਉਹਨਾਂ ਦੀ ਸੰਗਤ ਦਾ ਤਿਆਗ ਕਰ ਦਿੱਤਾ ਹੈ। ਵੈਰੀ ਸੰਘਾਰੇ ਵੈਰੀ ਕਾਮ ਕ੍ਰੋਧ ਲੋਭ ਮੋਹੰਕਾਰ ਇਹ ਵੈਰੀ ਵੀ ਕਹਿੰਦੇ ਵੀ ਸੰਘਾਰ ਦਿੱਤੇ ਹਨ ਨਾਸ਼ ਕਰ ਦਿੱਤੇ ਹਨ। ਅਕੇ ਸਾਰਾ ਕੁਝ ਕਹਿੰਦੇ ਵੀ ਦੂਰ ਹੋਇਆ ਦੁਰਜਨ ਕਿਵੇਂ ਮਾਰੇ ਕਾਮ ਆਦਿਕ ਦਾ ਕਿਵੇਂ ਤਿਆਗ ਹੋਇਆ ਕਹਿੰਦੇ ਸਤਿਗੁਰਾਂ ਨੇ ਮੈਨੂੰ ਹਰੀ ਪਰਮੇਸ਼ਰ ਦਾ ਨਾਮ ਜੋ ਦਵਾ ਦਿੱਤਾ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਦਿਵਾਉਣ ਕਰਕੇ ਪਰਮੇਸ਼ਰ ਦਾ ਨਾਮ ਸਾਨੂੰ ਮਿਲਿਆ। ਸਤਿਗੁਰਾਂ ਨੇ ਕਿਹਾ ਉਠਤ ਬੈਠ ਸੋਵਤ ਨਾਮ ਉੱਠਦਿਆਂ ਬਹਿੰਦਿਆਂ ਸੌਂਦਿਆਂ ਨਾਮ ਜਪੋ। ਨਾਮ ਜਪਣ ਵਾਲੇ ਦੇ ਨੇੜੇ ਕਿਸੇ ਤਰ੍ਹਾਂ ਦੀਆਂ ਅਲਾਮਤਾਂ ਨਹੀਂ ਆਉਂਦੀਆਂ। ਜਿਹੜਾ ਕਹਿੰਦਾ ਹੈ ਵਾਹਿਗੁਰੂ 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 ਸਤਿਗੁਰਾਂ ਨੇ ਸਾਨੂੰ ਨਾਮ ਦਵਾ ਦਿੱਤਾ ਵੀ ਨਾਮ ਜਪੋ ਤਾਂ ਕਹਿੰਦੇ ਵੀ ਵਿਕਾਰਾਂ ਤੋਂ ਬਚ ਗਏ। ਵਿਸ਼ਰਾਮ ਦੇ ਹਜ਼ੂਰ ਫਰਮਾਉਂਦੇ ਹਨ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਜੇ ਪਦੀ ਪਰਮੇਸ਼ਰ ਦੀ ਪ੍ਰਾਪਤੀ ਚਾਹੀਦੀ ਹੈ ਤਾਂ ਪ੍ਰਥਮੇ ਸਭ ਤੋਂ ਪਹਿਲਾਂ ਕਹਿੰਦੇ ਤਿਆਗ ਦਿਓ ਹੰਗਤਾ ਦੇ ਮਮਤਾ ਨਾਲ ਪ੍ਰੀਤ ਕਰਨੀ ਤਿਆਗੋ। ਅਸੀਂ ਵੀ ਤਿਆਗੀ ਹੈ ਤੁਸੀਂ ਵੀ ਤਿਆਗ ਦੇਵੋ। ਤੇ ਦੁਤੀਆ ਕਹਿੰਦੇ ਦੂਜੇ ਨੰਬਰ ਦੇ ਉੱਤੇ ਜਿਹੜੀ ਲੋਕ ਰੀਤ ਹੈ ਨਾ ਲੋਕਾਂ ਰੀਤ ਜੇ ਲੋਕ ਕਰਦੇ ਆ ਰਹੇ ਨੇ ਕਹਿੰਦੇ ਲੋਕਾਂ ਰੀਤ ਦਾ ਤਿਆਗ ਕਰ ਦਿੱਤਾ ਹੈ। ਲੋਕ ਤਾਂ ਜਿਹੜਾ ਗੁਰੂ ਘਰ ਜਾਣ ਲੱਗ ਪਵੇ ਕਹਿੰਦੇ ਵੀ ਇਹ ਤੇ ਬਸ ਗੁਰਦੁਆਰੇ ਜੋਗਾ ਰਹਿ ਗਿਆ। ਜੇ ਕੋਈ ਬਾਣੀ ਪੜ੍ਹਨ ਲੱਗ ਪਏ ਕਹਿੰਦੇ ਇਹ ਤੇ ਭਾਈ ਬਣ ਗਿਆ। ਜੇ ਇੱਕ ਸਕੂਲ ਹੈ ਉਹਦਾ ਨਾਮ ਨਹੀਂ ਲੈਣਾ ਉਹ ਚੰਗੇ ਬਣਾਉਂਦੇ ਨੇ ਬੱਚਿਆਂ ਨੂੰ ਤੇ ਉੱਥੇ ਕੋਈ ਆਇਆ ਬੱਚਾ ਦਾਖਲ ਕਰਾਉਣ ਅੱਖੀਂ ਵੇਖੀ ਕੰਨੀ ਸੁਣੀ ਗੱਲ ਹੈ ਤੇ ਉਹ ਸਕੂਲ ਵੇਖਿਆ ਕਹਿੰਦਾ ਸਕੂਲ ਤੇ ਬੜਾ ਸੋਹਣਾ ਹੈ ਪਰ ਤੁਸੀਂ ਨਿਆਣਿਆਂ ਨੂੰ ਬਾਬੇ ਜਿਹੇ ਬਣਾਈ ਜਾਂਦੇ ਹੋ। ਇੱਦਾਂ ਦੇ ਵੀ ਲੋਕ ਆਉਂਦੇ ਨੇ ਵੀ ਲੋਕ ਰੀਤ ਲੋਕ ਚਾਹੁੰਦੇ ਹੈ ਵੀ ਇਹ ਮਤਲਬ ਅਸੀਂ ਹੋਰ ਹੀ ਤਰ੍ਹਾਂ ਦੇ ਰਹੀਏ ਵੀ ਨੱਚਦੇ ਟੱਪਦੇ ਇੱਧਰ ਉੱਧਰ ਇਹਦੇ ਵਿੱਚ ਨਾ ਕੋਈ ਰੁਕਾਵਟ ਆਵੇ ਕੋਈ ਬਾਣੀ ਪੜ੍ਹਨ ਲੱਗ ਪਏ ਕੋਈ ਸੇਵਾ ਕੋਈ ਸਿਮਰਨ ਕੋਈ ਚੰਗੇ ਗੁਣ ਉਹ ਨਹੀਂ ਚਾਹੁੰਦੇ। ਇਹ ਲੋਕਾਂ ਰੀਤ ਹੈ ਬਹੁਤ ਗਿਣਤੀ ਸਮਾਜ ਉਹ ਧਰਮ ਦੀ ਮਰਿਆਦਾ ਨੂੰ ਚੰਗਾ ਨਹੀਂ ਚਾਹੁੰਦਾ ਕਹਿੰਦੇ ਲੈ ਵੀ ਇਹ ਹੁਣ ਬਾਬੇ ਬਣ ਗਏ ਇਹਦਾ ਲਿਬਾਸ ਆਪਣਾ ਹੋਰ ਤਰ੍ਹਾਂ ਦਾ ਰੱਖਦੇ ਹੈ ਨੀਲੀਆਂ ਖੱਟੀਆਂ ਹੀ ਬੰਨਦੇ ਹੈ ਅਸੀਂ ਤਾਂ ਵੀ ਰੰਗ ਬਿਰੰਗ ਦੇ ਬੰਨਣੇ ਨੇ ਕੱਪੜੇ ਅਸੀਂ ਹਰੇ ਵੀ ਅਸੀਂ ਫਲਾਨੇ ਵੀ। ਲੋਕਾਂ ਰੀਤ ਹਮੇਸ਼ਾ ਵਿਖਾਵੇ ਦੀ ਹੁੰਦੀ ਹੈ। ਗੁਰਮੁਖਾਂ ਦੀ ਮਰਿਆਦਾ ਜਿਹੜੀ ਆ ਉਹ ਸਾਦਾ ਮਰਾਦਾ ਜੀਵਨ ਕਲਗੀ ਧਰ ਮਹਾਰਾਜ ਦਾ ਬਖਸ਼ਿਆ ਪੁਸ਼ਾਕਾ ਹੀ ਨਹੀਂ ਚੰਗਾ ਲੱਗਦਾ। ਮਹਾਰਾਜ ਦਸਵੇਂ ਪਾਤਸ਼ਾਹ ਜਿਹੜਾ ਬਾਣਾ ਪਾਉਂਦੇ ਰਹੇ ਉਹੀ ਨਹੀਂ ਚੰਗਾ ਲੱਗਦਾ। ਲੋਕ ਰੀਤ ਕਹਿੰਦੇ ਸਾਡੇ ਵਾਂਗ ਬਣੋ ਜਿੱਦਾਂ ਅਸੀਂ ਬਣੇ ਹਾਂ ਨਾ ਬਾਬੂ ਬਣੇ ਹੈ ਅੰਗਰੇਜ਼ਾਂ ਦੇ ਪਿੱਠੂ ਬਣੇ ਹੈ ਉਹਨਾਂ ਦੀ ਬਖਸ਼ੀ ਵਰਦੀ ਪਾਉਂਦੇ ਹੈ ਤੁਸੀਂ ਵੀ ਕਹਿੰਦੇ ਇਹੋ ਜਿਹੀ ਪਾਇਆ ਕਰੋ। ਮਹਾਰਾਜ ਦਾ ਬਖਸ਼ਿਆ ਬਾਣਾ ਪੰਜ ਕਕਾਰੀ ਬਾਣਾ ਕਿਰਪਾਨ ਫਿਰ ਇਸੇ ਤਰ੍ਹਾਂ ਕੰਘਾ ਕੇਸ ਨਹੀਂ ਕੰਘੇ ਨਾ ਵਾਹੁੰਦੇ ਜੇ ਕਿਸੇ ਨੇ ਰੱਖੇ ਹੋਣ ਅੰਮ੍ਰਿਤ ਛਕਿਆ ਹੋਵੇ ਕਕਾਰ ਨਿਗਾਹ ਜਾਂ ਵਿਖਾਵੇ ਵਾਸਤੇ ਕਿਰਪਾਨ ਗਲਚੀ ਪਾ ਲੈਂਦੇ ਹੈ ਜਾਂ ਥੱਲੇ ਉਹਦੀ ਇੱਦਾਂ ਲਗਾ ਕੇ ਰੱਖਦੇ ਵੀ ਜੇ ਕਿਸੇ ਨੇ ਵੇਖ ਲਈ ਚੋਰੀ ਦਾ ਕੇਸ ਹੋ ਜਾਣਾ ਵੀ ਇਹ ਕਿਰਪਾਨ ਪਾਈ ਫਿਰਦਾ। ਜੇ ਕੋਈ ਅੰਮ੍ਰਿਤ ਛੱਕ ਹੀ ਲੈਂਦਾ ਪਹਿਲੀ ਗੱਲ ਛੱਕਦੇ ਨਹੀਂ ਜੇ ਛੱਕ ਲੈਂਦਾ ਤਾਂ ਐਨ ਥੱਲੇ ਉਹਦੀ ਲਕਾ ਕੇ ਘੁੱਟ ਕੇ ਪਿੰਡ 'ਚ ਰੱਖੋ ਕਿਸੇ ਨੂੰ ਪਤਾ ਲੱਗ ਗਿਆ ਤਾਂ ਪਤਾ ਨਹੀਂ ਦੁਨੀਆ ਕੀ ਕਹੂਗੀ। ਇਹ ਲੋਕਾਂ ਰੀਤ ਹੈ ਵੀ ਵਿਖਾਵਾ ਜਿਹਾ ਹੋਰ ਤਰ੍ਹਾਂ ਦਾ ਕਰਨਾ ਬਾਬੂ ਜੇ ਬਣਨਾ। ਮਹਾਰਾਜ ਕਹਿੰਦੇ ਅਸੀਂ ਇਹ ਲੋਕਾਂ ਰੀਤ ਛੱਡ ਦਿੱਤੀ ਹੈ ਅਸੀਂ ਤਾਂ ਧਰਮ ਦੀ ਮਰਿਆਦਾ ਪੱਲੇ ਬੰਨ ਲਈ ਹੈ। ਕੋਈ ਸਾਧ ਆਖੇ ਕੋਈ ਬਾਬਾ ਆਖੇ ਕੋਈ ਕੁਝ ਆਖੇ
असी तो परमेश्वर अकाल पुरख वाहेगुरु का नाम जपना तो सादे मुरादे जीवन दे विच रहना है। ये लोगा रीत लोगों के पिछे ना लग्या करो भी लोग की कहणगे, वेखो भी साडा गुरु की कह रहा है। जे सिख बनना लोग की कहणगे, फलाना की कहूगा, आंडी की कवाऊगा, पिंड दे की कहणगे, सभा दे की कहणगे, सोसाइटी वाले की कहणगे, फलानी कमेटी वाले की कहणगे, ये नहीं सोचना। ये सोचना भी साडे गुरु साहब जी ने की कहा। साडे गुरु साहब जी कहिंदे ने प्रथम रहत जै जान खंडे की पहल छकै, सोई सिख प्रधान अवर न पहल जो लय। साडे गुरु साहब जी कहिंदे ने जब हमरे दर्शन को आवो, बन सचेत तन शस्त्र सजावो, कमर कसा कर देहो दिखाई, हमरी खुशी होए अदकाई। साडे गुरु साहब जी की कहिंदे असी ओ वेखना है हमेशा गुरु महाराज की हुक्म कर रहे है। इधर ध्यान देना पातशाह कहते इस करके असी लोग रीत त्यागती है, तुसी भी त्याग दो। तिना गुणा का भी त्याग करो, रजो तम सतो दा असी भी त्यागे ने। कहते तिना गुणा का त्याग करने जेडे दुरजन जेडे माड़ा चाहन वाले वैरी जन ते जेडे मित्र है कहते सानू तो एको जी लगते है। जेड़े मित्र भी आ ते वैरी आ उन्हां नूं असीं इक्को जिहा जाण लिया। ते तिन्नां गुणां तों उपर है तुरिया अवस्था, चौथी अवस्था। कहिंदे तुरिया गुण दे विच मिलने करके साध पछाने। कहिंदे तुरिया गुण किवें प्राप्त हुंदा है, साधुआं नाल गुरु नाल मिल के चौथी अवस्था दी माया तों उपर दी अवस्था दी प्राप्ति हुंदी है। ਜੇ ਜੋਗੀ ਗੁਫਾ ਵਿੱਚ ਆਸਣ ਲਾ ਕੇ ਅਤੇ ਸਮਾਧੀਆਂ ਲਾਉਂਦੇ, ਸਹਿਜ ਕਹਿੰਦੇ ਅਸੀਂ ਕਿੱਥੇ ਸਮਾਧੀ ਲਾ ਲਈ, ਕਹਿੰਦੇ ਸਹਿਜ ਗੁਫਾ। ਸਹਿਜ ਕੀ ਹੈ? ਅੜੋਲ ਅਵਸਥਾ, ਸ਼ਾਂਤੀ ਵਾਲੀ ਅਵਸਥਾ, ਸਹਿਜ ਨਾਮ ਗਿਆਨ ਦਾ। ਗਿਆਨ ਰੂਪੀ ਕਹਿੰਦੇ ਗੁਫਾ ਦੇ ਵਿੱਚ ਅਸੀਂ ਆਪਣਾ ਆਸਣ ਬਾਧਿਆ ਬੰਨ ਲਿਆ, ਭਾਵ ਹਮੇਸ਼ਾ ਗਿਆਨ ਵਿੱਚ ਸਹਿਜ ਵਿੱਚ ਟਿਕੇ ਰਹਿੰਦੇ ਹਾਂ। ਗਿਆਨ ਵਿੱਚ ਟਿਕੇ ਰਹਿਣ ਦਾ ਸਦਕਾ ਕੀ ਹੋਇਆ ਵੀ ਜੋ ਜੋਤੀ ਸਰੂਪ ਪਰਮੇਸ਼ਰ ਹੈ ਉਹਦਾ ਅਨਾਹਦ ਹੱਦ ਤੋਂ ਰਹਿਤ ਨਾਮ ਰੂਪੀ ਵਾਜਾ ਵੱਜ ਆਇਆ ਬਿਨਾਂ ਕਹਿੰਦੇ ਵਜਾਇਆ। ਇਹ ਕੰਨਾਂ ਦਾ ਸੁਣਨ ਦਾ ਵਿਸ਼ਾ ਨਹੀਂ, ਅੰਦਰੋਂ ਅਨੁਭਵ ਦਾ ਵਿਸ਼ਾ, ਭਾਵ ਵੀ ਅਕਾਲ ਪੁਰਖ ਵਾਹਿਗੁਰੂ ਦੇ ਨਾਮਾਂ ਦਾ ਵਾਜਾ ਸਾਡੇ ਅੰਦਰ ਵੱਜ ਗਿਆ। ਬਿਨਾਂ ਕੰਨਾਂ ਦੇ ਵਿੱਚ ਆਵਾਜ਼ ਸੁਣਿਆ ਵੀ ਹੁਣ ਵਾਹਿਗੁਰੂ ਵਾਹਿਗੁਰੂ ਅਨੁਭਵ ਹੁੰਦਾ ਏ। ਮਹਾਂ ਆਨੰਦ, ਬਹੁਤ ਹੀ ਵੱਡਾ ਆਨੰਦ ਪ੍ਰਾਪਤ ਹੁੰਦਾ ਏ ਜਦੋਂ ਗੁਰੂ ਦੇ ਸ਼ਬਦ ਦੀ ਵਿਚਾਰ ਕਰੀਦੀ ਹੈ ਵੀ ਗੁਰੂ ਸਾਹਿਬ ਸਾਨੂੰ ਕੀ ਸਿੱਖਿਆ ਦਿੰਦੇ ਹਨ। ਪ੍ਰੇ ਹੈ ਸਿਉ ਰਾਤੀ ਧਨ ਸੋਹਾਗਣ ਨਾਰ, ਜਿਹੜੀ ਪ੍ਰੇ ਹੈ ਪਤੀ ਪਰਮੇਸ਼ਰ ਦੇ ਪ੍ਰੇਮ ਵਿੱਚ ਰੰਗੀ ਗਏ। ਧਨ ਹੈ ਉਹ ਸੁਹਾਗਵੰਤੀ ਨਾਰ ਇਸਤਰੀ ਭਾਵ, ਮਹਾਂਪੁਰਖ ਧਨ ਨੇ ਜੋ ਵਾਹਿਗੁਰੂ ਦੇ ਮਿਲਾਪ ਵਾਲੇ ਹਨ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਕਹਿੰਦੇ ਵੀ ਜਿਹੜਾ ਅਸੀਂ ਇਹ ਬਚਨ ਕਹਿ ਰਹੇ ਹਨ ਇਹ ਅਸੀਂ ਬ੍ਰਹਮ ਪਰਮੇਸ਼ਰ ਦੀ ਵਿਚਾਰ ਦਾ ਹੀ ਬਚਨ ਕਹਿ ਰਹੇ ਹਾਂ, ਬ੍ਰਹਮ ਅਕਾਲ ਪੁਰਖ ਵਾਹਿਗੁਰੂ ਦੇ ਬਾਰੇ ਹੀ ਕਹਿ ਰਹੇ ਹਾਂ। ਜਿਹੜਾ ਵੀ ਇਹ ਸਾਡੇ ਬਚਨਾਂ ਨੂੰ ਸੁਣੇਗਾ ਕਮਾਵੇਗਾ ਉਹ ਪਾਰ ਉੱਤਰ ਜਾਵੇਗਾ ਦੁੱਖਾਂ ਦੇ ਸਮੁੰਦਰ ਤੋਂ। ਸਹਿ ਗੁਰੂ ਅਰਜਨ ਦੇਵ ਜੀ ਕਹਿੰਦੇ ਜੋ ਬਾਣੀ ਅਸੀਂ ਤੁਹਾਨੂੰ ਗੁਰਸਿੱਖੋ ਸੁਣਾ ਰਹੇ ਹਾਂ, ਜਿਹੜਾ ਇਹ ਸਿੱਖ ਪੜ੍ਹੇ ਸੁਣੇ ਵਿਚਾਰੇਗਾ ਉਹ ਜੰਮੇਗਾ, ਵਾਰ ਵਾਰ ਟੇਢੀਆਂ ਜੂਨਾਂ 'ਚ ਜਨਮ ਨਹੀਂ ਲਵੇਗਾ ਅਤੇ ਵਾਰ ਵਾਰ ਟੇਢੀਆਂ ਜੂਨਾਂ 'ਚ ਜਨਮ ਲੈਣ ਤੋਂ ਬਾਅਦ ਮਰੇਗਾ ਨਹੀਂ, ਜੰਮਣ ਮਰਨ ਤੋਂ ਰਹਿਤ ਹੋ ਜਾਊਗਾ, ਨਾ ਆਊਗਾ ਅਤੇ ਨਾ ਜਾਊਗਾ। ਇੱਕ ਰਸ ਆਨੰਦ ਦੇ ਵਿੱਚ ਜਿੰਨਾ ਚਿਰ ਜੀਵਨ ਹੈ ਉਨਾ ਚਿਰ ਵੀ ਟਿਕਿਆ ਰਹੂਗਾ ਅਤੇ ਸਰੀਰ ਤਿਆਗੇ ਤੋਂ ਬਾਅਦ ਵੀ ਬ੍ਰਹਮ ਵਿੱਚ ਹੀ ਅਭੇਦ ਹੋਇਆ ਰਹੇਗਾ। ਉਹ ਪਿੱਛੇ ਮਹਾਰਾਜ ਫਿਰ ਚਲੇ ਜੂ, ਕਹਿੰਦੇ ਰੱਬ ਦੇ ਨਾਲ ਸਮਾਇਆ ਰਵੇਗਾ ਜਿਹੜਾ ਉਸ ਬਾਣੀ ਨੂੰ ਪੜ੍ਹੇਗਾ ਵਿਚਾਰੇਗਾ। ਸਤਿਗੁਰੂ ਮਹਾਰਾਜ ਸਾਹਿਬ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤਾ ਜਿਹਦੇ ਵਿੱਚ ਮਾਇਆ ਦਾ ਪ੍ਰਤਾਪ ਵਿਖਾਇਆ ਏ ਅਤੇ ਵਿਕਾਰਾਂ ਦੀ ਗੱਲ ਕੀਤੀ ਹੈ।
माया तो भी गुरु बचाउंदा है ते वकारां तो भी अकाल पुरख वाहिगुरु आप ही गुरु की शरण पा के बचाउंदा है। सतगुरु महाराज साहिब सच्चे पातशाह दे पवित्र शब्दों की विचार करदे आं होईयां अरेकां भुलां गलतियां बख्श देनियां गुरु महाराज अते गुरु की संगत बख्शिंद बख्शणहार है। बख्श लैणा सतगुरु साहिब जी दे अगे बेनती करिया करिए हे गरीब नवाज सच्चे पातशाह जेता सुमंद सागर नीर भरिया तेते औगण हमारे दया करो किश मेहर पावो डुबदे पत्थर तारे सानू भी तार लवो भुला बख्श देनिया। जन नानक बोले ब्रह्म विचार।